कछौ नहीं किछ आह न मोरा अवसर लज्जा राख ले हो सदना जन तोरा। जागत जो सतगुरु श्री गुरु ग्रंथ साहिब पातशाह जी दी पावन हजूरी जुड़ बैठे समूह गुरमुख प्यारे सत्संगी जनों, अमृत के दाते सरबंस दानी धन श्री गुरु गोबिंद सिंह साहिब पातशाह जी की बख्शिश की हुई गुरफते सांझी करिए जी। वाहिगुरु जी का खालसा, वाहिगुरु जी की फतेह। धन गुरु तेग बहादुर साहब जिन्हां दी पावन शहादत दी याद विच बनिया होया ये अस्थान गुरद्वारा सीसगंज साहब। इस दरबार दी सत्संगी मर्यादा अनुसार असा की वार दे कीर्तन उपरंत चल रही धन श्री गुरु ग्रंथ साहिब महाराज जी दी तुरकी बाणी दी शब्द विचार विच अज जो शब्द सानू गुरु दर ते आउण वालिआं नू साडे स्वासां दे भले वास्ते सानू साडे सिरजणहार प्रतपालक दा तार करता पुरख वाहिगुरू जी दी कृपा दा पात्र बनाउण वास्ते साडे जीवन नू चिंतावां फिकरां डर सहम तों मुक्त करके सहज आनंद अडोलता की अवस्था विच ले जाण लई ये जो शब्द बख्शिश होया वाहिगुरु जी नाल लिवलीन होए पूर्ण ब्रह्म ज्ञानी पूजनीक श्रोमणी भगत कबीर जी दे पावन रसना तो उच्चारण किया होया ते पंचम गुरुदेव धन श्री गुरु अर्जन देव जी महाराज द्वारा श्री गुरु ग्रंथ साहिब विच आसा राग अंदर संग्रहित है। गुरु प्यारियो, इस अमृत बचन दे विच सानू भगत कबीर जी ने वाहिगुरु जी दे सिमरन भजन दे राही जेड़ी उन्हां दी वाहिगुरु जी नाल प्यार सांझ पई ते उस प्यार सांझ विच्चों जेड़ा वाहिगुरु जी दे नाल सुरती करके जुड़न तो बाद आनंदमई नतीजा प्राप्त होया उस नू साडे नाल सांझा कीता इस भावना नाल कि असी भी जेडे मनुख कहाउण वाले सानू जेड़ा जीवन इस पंज भूतक शरीर दे विच मिलिया इस नू ओ अवस्था सुभागी अवस्था माण करन योग आनंदमई अवस्था प्राप्त हो सके। ब्रह्म ज्ञानी दा ये सुभाव है उहदे सुभाव दियां उहदियां मनो अवस्थावां दियां जिहड़ियां निशानियां ने लक्षण ने उहनां विच्चों एक निशानी ये है कि वह केवल अपना ही भला नहीं करदा, आप ही अज्ञान तो ज्ञान तक दी ते ज्ञान तो ब्रह्म ज्ञान तक की यात्रा नहीं करता बल्कि वह इस अवस्था की प्राप्ति उपरंत अपने आस पास असी जेड़े मनुख कहाउण वाले हाँ
ਸਾਡੇ ਸਵਾਸਾਂ ਦੇ ਭਲੇ ਲਈ ਵੀ ਸਾਨੂੰ ਵੀ ਅਗਿਆਨਤਾ ਵਾਲਾ ਜੀਵਨ ਤਿਆਗ ਕੇ ਗਿਆਨੀ ਬ੍ਰਹਮ ਗਿਆਨੀ ਕਿਵੇਂ ਬਣਨਾ ਹੈ, ਆਪਣੇ ਰੱਬ ਰੂਪ ਹੋਣ ਦਾ ਅਹਿਸਾਸ ਅਨੁਭਵ ਕਿਵੇਂ ਕਰਨਾ ਹੈ, ਅਤੇ ਫਿਰ ਉਸ ਅਹਿਸਾਸ ਵਿੱਚੋਂ ਹਰ ਘੜੀ ਹਰ ਪਲ ਸਹਿਜ ਵਿੱਚ, ਟਿਕਾਓ ਵਿੱਚ, ਨਿਰਭੈਤਾ ਵਿੱਚ, ਆਨੰਦ ਵਿੱਚ ਕਿਵੇਂ ਜਿਉਣਾ, ਇਸ ਭਾਵਨਾ ਨਾਲ ਆਪਣਾ ਜੀਵਨ ਅਨੁਭਵ ਬਿਆਨ ਕਰਦੇ ਹੈ ਸ਼੍ਰੀ ਗੁਰੂ ਗ੍ਰੰਥ ਸਾਹਿਬ। ਇਸੇ ਕਰਕੇ ਹੀ ਪੂਜਣ ਯੋਗ ਨੇ, ਇਸੇ ਕਰਕੇ ਹੀ ਜੁਗੋ ਜੁਗ ਅਟਲ ਸਤਿਗੁਰੂ ਨੇ ਕਿ ਇਹਨਾਂ ਵਿੱਚ ਬਖਸ਼ਿਸ਼ ਕੀਤਾ ਹੋਇਆ ਗਿਆਨ ਸਰਬਕਾਲੀ ਅਤੇ ਸਰਬਦੇਸ਼ੀ ਹੈ। ਭਾਵ ਕਿ ਇਸ ਸੰਸਾਰ ਦਾ ਹਰ ਇੱਕ ਮਨੁੱਖ ਇਸ ਗੁਰਸ਼ਬਦ ਰੂਪੀ ਗਿਆਨ ਦੇ ਰਾਹੀਂ ਜੇ ਜੁੜ ਜਾਵੇ, ਇਸ ਸ਼ਬਦ ਨਾਲ ਸੁਰਤੀਆਂ ਕਰਕੇ, ਮਨ ਕਰਕੇ, ਹਿਰਦੇ ਕਰਕੇ, ਤਾਂ ਉਸ ਨੂੰ ਵੀ ਉਹ ਹੀ ਸੁਭਾਗੀ ਅਵਸਥਾ ਪ੍ਰਾਪਤ ਹੋ ਸਕਦੀ ਹੈ ਜਿਹੜੀ ਕਬੀਰ ਜੀ ਕਹਿੰਦੇ ਮੈਨੂੰ ਪ੍ਰਾਪਤ ਹੋਈ ਹੈ। ਹੁਣ ਗੁਰੂ ਪਿਆਰਿਓ, ਕੁਝ ਗੱਲਾਂ ਜਿਹੜੀਆਂ ਇਸ ਸ਼ਬਦ ਰਾਹੀਂ ਸਾਨੂੰ ਸਮਝਾਉਣ ਦਾ ਪਰ ਉਪਕਾਰ ਕੀਤਾ ਭਗਤ ਕਬੀਰ ਜੀ ਨੇ, ਉਹ ਧਿਆਨ ਦੇਣ ਯੋਗ ਨੇ। ਕੁਝ ਪ੍ਰਮਾਣ ਦੇ ਕੇ ਸਾਨੂੰ ਜੀਵਨ ਦਾ ਸੱਚ, ਜੀਵਨ ਦੇ ਸਿਰਜਣਹਾਰ ਦਾ ਸੱਚ, ਇਸ ਸੰਸਾਰ ਦਿਸਦੇ ਸੰਸਾਰ ਦਾ ਸੱਚ, ਅਤੇ ਫਿਰ ਇਸ ਸੱਚ ਦੀ ਪਛਾਣ ਕਰਦਿਆਂ ਹੋਇਆਂ ਇਸ ਦੇ ਨਾਲ ਆਤਮਸਾਤ ਕਿਵੇਂ ਕਰਨਾ ਹੈ, ਇਸ ਦੇ ਰਾਹੀਂ ਆਪਣੇ ਜੀਵਨ ਨੂੰ ਉਸ ਉਪਦੇਸ਼ ਦਾ ਪੂਜਕ ਨਹੀਂ ਧਾਰਕ ਕਿਵੇਂ ਬਣਾਉਣਾ ਹੈ। ਪੂਜਕ ਦਾ ਮਤਲਬ ਅਤੇ ਧਾਰਕ ਦਾ ਮਤਲਬ ਮੈਂ ਆਪ ਜੀ ਨਾਲ ਸਾਂਝਾ ਕਰਨਾ ਚਾਹੁੰਦਾ। ਅਸੀਂ ਆਉਂਦੇ ਹਾਂ, ਜਦੋਂ ਤੋਂ ਸਾਨੂੰ ਹੋਸ਼ ਆਈ, ਸਾਡੇ ਮਾਤਾ ਪਿਤਾ ਨੇ, ਸਾਡੇ ਕਿਸੇ ਵੱਡੇ ਭੈਣ ਭਰਾ ਨੇ, ਬਜ਼ੁਰਗ ਨੇ ਸਾਨੂੰ ਗੁਰੂ ਘਰ ਦੇ ਵਿੱਚ ਲਿਆਉਣਾ ਸ਼ੁਰੂ ਕੀਤਾ। ਉਂਗਲੀ ਪਕੜ ਕੇ ਇੱਥੇ ਲਿਆਉਂਦਿਆਂ ਲਿਆਉਂਦਿਆਂ, ਮੱਥੇ ਟੇਕਦੇ ਹਾਂ, ਬਾਣੀ ਪੜ੍ਹਦੇ ਹਾਂ, ਸੁਣਦੇ ਹਾਂ, ਆਪੋ ਆਪਣੇ ਉਮਰ ਦੇ ਹਿਸਾਬ ਨਾਲ ਅਸੀਂ ਲਗਾਤਾਰ ਗੁਰਦੁਆਰੇ ਆ ਕੇ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਸ਼ਰਧਾਲੂ ਵਜੋਂ, ਸਿੱਖ ਵਜੋਂ ਮੱਥਾ ਟੇਕਦੇ ਹਾਂ, ਕੀਰਤਨ ਕਰਦੇ, ਸੁਣਦੇ, ਸਤਸੰਗ ਕਰਦੇ, ਕਰਾਉਂਦੇ। ਸਮਾਂ ਲੰਘੀ ਜਾ ਰਿਹਾ ਹੈ, ਬਾਕੀ ਪਤਾ ਨਹੀਂ ਕਿੰਨੇ ਕੁ ਸਵਾਸ ਸਾਡੇ ਬਚੇ ਨੇ, ਕਿਸੇ ਨੂੰ ਵੀ ਨਹੀਂ ਪਤਾ। ਪਰ ਮਹਾਰਾਜ ਕਹਿੰਦੇ, ਕਦੀ ਤਾਂ ਇਸ ਗੱਲ ਨੂੰ ਵਿਚਾਰਨ ਦੀ ਕੋਸ਼ਿਸ਼ ਕਰਿਆ ਕਰੋ, ਕਦੀ ਤਾਂ ਇਸ ਦੇ ਪ੍ਰਤੀ ਆਪਣੇ ਜੀਵਨ ਵਿੱਚੋਂ ਕੁਝ ਸਮਾਂ ਕੱਢ ਕੇ ਆਤਮ ਪੜਚੋਲ, ਆਪਣੇ ਆਪੇ ਦਾ ਲੇਖਾ ਜੋਖਾ ਕਰਨਾ ਸਿੱਖੋ, ਭਈ ਮੈਨੂੰ ਮੇਰੇ ਮਾਂ ਪਿਓ ਨੇ, ਮੇਰੇ ਵਡਿਆ ਨੇ ਜਦੋਂ ਗੁਰੂ ਘਰ ਵਿੱਚ ਲਿਆਂਦਾ ਸੀ, ਮੱਥਾ ਟੇਕਣ ਲਈ ਆਖਿਆ ਸੀ, ਇੱਥੇ ਟਿਕਾਓ ਵਿੱਚ ਬੈਠਣ ਲਈ ਆਖਿਆ ਸੀ, ਉਦੋਂ ਤੋਂ ਲੈ ਕੇ ਮੈਂ ਬੈਠਦਾ ਆ ਰਿਹਾ, ਸੁਣਦਾ ਆ ਰਿਹਾ, ਸੁਣਾਉਂਦਾ ਆ ਰਿਹਾ, ਸੁਣਦੀ ਆ ਰਹੀ ਹਾਂ, ਇੱਥੇ ਆ ਕੇ ਮੱਥੇ ਟੇਕਣ ਦੀ ਪ੍ਰਕਿਰਿਆ ਲਗਾਤਾਰ ਜਾਰੀ ਹੈ। ਇਹ ਸਾਰਾ ਕੁਛ ਕਰਨ ਨਾਲ, ਭੇਟਾਵਾਂ ਚੜ੍ਹਾਉਣ ਨਾਲ, ਹੱਥ ਜੋੜਨ ਨਾਲ, ਅਰਦਾਸਾਂ ਕਰਨ ਨਾਲ, ਕੁਝ ਮੇਰੇ ਜੀਵਨ ਵਿੱਚ ਤਬਦੀਲੀ ਆਈ ਕਿ ਨਹੀਂ ਆਈ? ਕੁਝ ਮੇਰੇ ਜੀਵਨ ਦੇ ਇਸ ਸੰਸਾਰਕ ਸਫ਼ਰ ਦੇ ਵਿੱਚ ਜੋ ਕੁਝ ਮੈਨੂੰ ਸਦੀਵੀ ਆਨੰਦ ਦੀ ਇੱਛਾ ਮੇਰੇ ਅੰਦਰ ਸੀ ਕਿ ਕੋਈ ਵੀ ਸਵਾਸ ਜਿਹੜਾ ਉਹ ਦੁੱਖ ਚਿੰਤਾ ਫਿਕਰ ਵਿੱਚ ਨਾ ਲੰਘੇ,
ਡਰ ਵਿੱਚ ਸਹਿਮ ਵਿੱਚ ਮੇਰਾ ਜੀਵਨ ਨਾ ਗੁਜ਼ਰੇ, ਬਲਕਿ ਇੱਕ ਟਿਕਾਓ, ਇੱਕ ਆਨੰਦ, ਇੱਕ ਮਸਤੀ ਸਹਿਜ ਵਾਲਾ ਮੇਰਾ ਜੀਵਨ ਦਾ ਸਮਾਂ ਗੁਜ਼ਰੇ। ਉਹਦਾ ਇੱਛਾ ਤਾਂ ਮੈਂ ਕਰ ਲਈ, ਪਰ ਉਹਦਾ ਕੋਈ ਨਤੀਜਾ ਵੀ ਸਾਹਮਣੇ ਆਇਆ? ਕੋਈ ਸੱਚੀ ਮੁੱਚੀ ਦੀ ਇਸ ਤਰ੍ਹਾਂ ਦੀ ਅਵਸਥਾ ਪ੍ਰਾਪਤ ਹੀ ਹੋਈ ਕਿ ਨਹੀਂ? ਕਿ ਦੁਨੀਆ ਦੀ ਭੀੜ ਵਿੱਚੋਂ ਨਿਕਲ ਕੇ ਇੱਥੇ ਆ ਕੇ ਕੁਝ ਸਮਾਂ ਬੈਠ ਕੇ ਸੁਣ ਸੁਣਾ ਕੇ ਮੱਥੇ ਟੇਕ ਕੇ ਝੋਲੀਆਂ ਅੱਡ ਕੇ ਵਾਪਸ ਚਲੇ ਗਏ ਅਤੇ ਫਿਰ ਦੁਨੀਆ ਦੀ ਭੀੜ ਵਿੱਚ ਗੁਆਚ ਗਏ? ਅਤੇ ਉਹ ਹੀ ਜੋ ਕੁਛ ਦੁਨੀਆ ਸੋਚਦੀ, ਵਿਚਾਰਦੀ, ਕਰਦੀ ਹੈ, ਜਿਸ ਤਰ੍ਹਾਂ ਦਾ ਦੁਨੀਆ ਦਾ ਅਗਿਆਨੀਆਂ ਵਾਲਾ ਬੇਸੰਜਮਾਂ ਲਾਪਰਵਾਹੀ ਵਾਲਾ ਵਰਤੋਂ ਵਿਹਾਰ ਹੈ, ਕਿਤੇ ਮੇਰਾ ਵੀ ਉਸੇ ਤਰ੍ਹਾਂ ਤਾਂ ਨਹੀਂ? ਜਿਸ ਨਤੀਜੇ ਵਾਸਤੇ ਇਹ ਸਾਰਾ ਉੱਦਮ ਉਪਰਾਲਾ ਕੀਤਾ, ਰੋਜ਼ ਗੁਰੂ ਨੂੰ ਆਖਿਆ, ਮਹਾਰਾਜ ਕਿਰਪਾ ਕਰੋ, ਬਖਸ਼ਿਸ਼ ਕਰੋ, ਮੇਰੇ 'ਤੇ ਰਹਿਮਤ ਕਰੋ, ਮਿਹਰ ਕਰੋ, ਪਤਾ ਨਹੀਂ ਕਿਹੜੇ ਕਿਹੜੇ ਸ਼ਬਦ ਵਰਤ ਕੇ ਅਸੀਂ ਅਰਦਾਸਾਂ ਜੋਦੜੀਆਂ ਕਰਦੇ। ਭਾਈ ਸਾਹਿਬ ਜੀ ਨੂੰ ਆਖਦੇ ਹਾਂ ਕਿ ਭਾਈ ਸਾਹਿਬ ਜੀ ਸਾਡੇ ਲਈ ਅਰਦਾਸ ਕਰ ਦਿਓ, ਸਾਡੇ ਪਰਿਵਾਰ ਲਈ ਅਰਦਾਸ ਕਰ ਦਿਓ, ਇਸ ਕਾਰਜ ਲਈ ਅਰਦਾਸ ਕਰ ਦਿਓ। ਭਾਈ ਸਾਹਿਬ ਵੀ ਸਾਡੇ ਵੱਲੋਂ ਪ੍ਰਤੀਨਿਧ ਬਣ ਕੇ ਰੋਜ਼ ਅਰਦਾਸ ਕਰਦੇ, ਉਹਨਾਂ ਅਰਦਾਸਾਂ ਦਾ ਕੋਈ ਨਤੀਜਾ, ਉਸ ਅਰਦਾਸ ਦਾ ਕੋਈ ਫਲ ਸਾਡੇ ਜੀਵਨ ਵਿੱਚ ਸਾਨੂੰ ਮਹਿਸੂਸ ਹੋ ਰਿਹਾ ਕਿ ਨਹੀਂ ਹੋ ਰਿਹਾ? ਬਾਹਰਲੀ ਦੁਨੀਆ ਨੂੰ ਪਤਾ ਲੱਗ ਰਿਹਾ ਕਿ ਨਹੀਂ ਲੱਗ ਰਿਹਾ? ਪਰ ਮੈਨੂੰ ਤਾਂ ਘੱਟੋ ਘੱਟ ਪਤਾ ਲੱਗ ਸਕਦਾ ਨਾ ਕਿ ਮੇਰੇ ਅੰਦਰ ਕੀ ਚੱਲ ਰਿਹਾ, ਮੇਰੇ ਅੰਦਰ ਦੀ ਅਵਸਥਾ ਕਿੰਨੀ ਅਗਿਆਨ ਤੋਂ ਗਿਆਨ ਵਾਲੀ ਬਣੀ, ਕਿੰਨਾ ਕੁ ਮੇਰੇ ਅੰਦਰ ਦੁਨਿਆਵੀ ਫੁਰਨੇ, ਦੁਨਿਆਵੀ ਭੁੱਖਾਂ, ਦੁਨਿਆਵੀ ਲੋਚਾਂ ਅਤੇ ਦੁਨੀਆ ਦਾ ਦਿਖਾਵਾ, ਉਹਦੇ ਕੋਲ ਇੰਨਾ ਕੁਛ ਹੈ, ਉਹਦੇ ਕੋਲ ਇੰਨਾ ਕੁਛ ਹੈ, ਮੇਰੇ ਕੋਲ ਕਿਉਂ ਨਹੀਂ ਹੈ? ਜਿਹੜਾ ਉਹਦੇ ਕੋਲ ਹੈ ਉਹਦੇ ਨਾਲੋਂ ਮੇਰਾ ਵੱਧ ਕਿਵੇਂ ਹੋਵੇ? ਮੈਂ ਵੱਡਾ ਕਿਵੇਂ ਕਹਾਵਾਂ? ਮੈਂ ਸ੍ਰੇਸ਼ਟ ਕਿਵੇਂ ਕਹਾਵਾਂ? ਮੇਰੀ ਇਹ ਜਿਹੜੀ ਮੈਂ ਕਦੀ ਈਰਖਾ ਬਣ ਕੇ, ਕਦੀ ਨਫ਼ਰਤ ਬਣ ਕੇ, ਕਦੀ ਨਿੰਦਿਆ ਬਣ ਕੇ, ਕਦੀ ਚਾਪਲੂਸੀ ਬਣ ਕੇ, ਕਦੀ ਖੋਹਾ ਖਿੰਜੀ ਵਿੱਚ ਮੈਨੂੰ ਭਟਕਾਈ ਫਿਰਦੀ ਹੈ, ਬੇਚੈਨ ਕਰੀ ਫਿਰਦੀ ਹੈ, ਕਦੀ ਮੈਂ ਦੂਜਿਆਂ ਕਰਕੇ ਬੇਚੈਨ ਹੁੰਦਾ, ਕਦੀ ਕੋਈ ਮੇਰੇ ਕਰਕੇ ਬੇਚੈਨ ਹੁੰਦਾ ਪਿਆ, ਇੱਦਾਂ ਇਹ ਸੰਸਾਰ ਮਹਾਰਾਜ ਕਹਿੰਦੇ ਜਦੋਂ ਮੈਂ ਦੇਖਦਾ, ਚਿੰਤਤ ਹੀ ਦਿਸੇ ਸਭ ਕੋਏ, ਇਹਦੇ ਵਿੱਚੋਂ ਮੇਰੀ ਇਸ ਚਿੰਤਾਮਈ ਅਵਸਥਾ ਵਿੱਚ ਕੋਈ ਕਮੀ ਆਈ ਕਿ ਨਹੀਂ ਆਈ? ਇਹ ਤਾਂ ਮੈਨੂੰ ਪਤਾ ਨਾ ਕਿ ਮੈਂ ਅੰਦਰ ਚਿੰਤਿਤ ਹੋ ਕੇ ਜਿਉ ਰਿਹਾ, ਨਿੰਮੋ ਝੂਣਾ ਉਦਾਸ ਨਿਰਾਸ਼ ਹੋ ਕੇ ਜਿਉ ਰਿਹਾ, ਕਿ ਕੋਈ ਸਹਿਜ, ਕੋਈ ਟਿਕਾਓ, ਕੋਈ ਆਨੰਦ ਮੇਰੇ ਅੰਦਰ ਮੈਨੂੰ ਮਹਿਸੂਸ ਹੋ ਰਿਹਾ? ਮੇਰੇ ਕੋਲ ਸੰਸਾਰੀ ਤੌਰ 'ਤੇ ਕੀ ਹੈ ਜਾਂ ਨਹੀਂ ਹੈ, ਮਸਲਾ ਇਹ ਨਹੀਂ ਹੈ। ਮਸਲਾ ਤਾਂ ਇਹ ਹੈ ਜੀਵਨ ਦਾ ਕਿ ਭਾਵੇਂ ਕੁਝ ਵੀ ਨਾ ਹੋਵੇ ਅਤੇ ਭਾਵੇਂ ਸਾਰਾ ਕੁਝ ਹੀ ਹੋਵੇ, ਉਹਦੇ ਵਿੱਚੋਂ ਮੈਨੂੰ ਸੁੱਖ, ਸੰਤੁਸ਼ਟੀ, ਆਨੰਦ, ਟਿਕਾਓ ਮਿਲਿਆ ਕਿ ਨਹੀਂ ਮਿਲਿਆ? ਮਹਾਰਾਜ ਕਹਿੰਦੇ ਇਹ ਸਾਰੇ ਕੁਝ ਦੀ ਪ੍ਰਾਪਤੀ ਕਿਉਂ ਕਰਨਾ ਚਾਹੁੰਦੇ ਹੋ ਤੁਸੀਂ? ਦੁਨੀਆ ਮੇਰੀ ਵਾਹ ਵਾਹ ਕਰੇ, ਇਹ ਬਿਰਤੀ ਕਿਉਂ ਤੁਹਾਡੇ ਅੰਦਰ ਆਏ? ਇਹਨਾਂ ਕੁਛ ਮੈਨੂੰ ਮਿਲ ਜਾਏ ਕਾਹਦੇ ਵਾਸਤੇ? ਤਾਂ ਨਿਚੋੜ ਦੀ ਗੱਲ ਇੱਕੋ ਹੀ ਹੈ, ਮੇਰੀ ਵਾਹ ਵਾਹ ਹੋ ਜਾਏ ਤਾਂ ਮੈਂ ਸੁਖੀ ਹੋ ਜਾਵਾਂ, ਮੈਨੂੰ ਇਹ ਮਿਲ ਜਾਏ ਤਾਂ ਸੁਖੀ ਹੋ ਜਾਵਾਂ। ਆ ਹੁਣ ਤੁਸੀਂ ਦੇਖੋ ਨਾ, ਪਿਛਲੇ ਦਿਨਾਂ ਦੇ ਵਿੱਚ ਰਾਜਨੀਤਿਕ ਔਰ ਚੋਣਾਂ ਦਾ ਕਿੰਨਾ ਰੌਲਾ ਗੌਲਾ, ਅਤੇ ਉਹਦੇ ਵਿੱਚ ਕਿੱਦਾਂ ਇੱਕ ਦੂਜੇ ਦਾ ਨਿੰਦਿਆ, ਉਸਤ ਦਾ ਜੋ ਨਹੀਂ ਵੀ ਕਿਸੇ ਦੇ ਜੀਵਨ ਵਿੱਚ, ਉਹ ਵੀ ਤੋਮ ਤਾਂ ਉਹ 'ਤੇ ਲਾ ਲਾ ਕੇ ਝੂਠ
ਸੱਚ ਕੂੜ ਕਬਾੜ ਸਾਰਾ ਕੁਛ ਅਸੀਂ ਸੁਣਨ ਵਾਲਿਆਂ ਨੇ ਸੁਣਿਆ ਵੀ ਰਸ ਲੈ ਕੇ ਕਿਹਦੇ ਬਾਰੇ ਕੀ ਆਖਿਆ ਜਾ ਰਿਹਾ, ਕਿਹਦੇ ਬਾਰੇ ਕੀ ਆਖਿਆ ਜਾ ਰਿਹਾ। ਮੈਨੂੰ ਜਪਜੀ ਵਿੱਚੋਂ ਉਹਨਾਂ ਆਨੰਦ ਨਹੀਂ ਆ ਰਿਹਾ ਸੀਗਾ ਜਿੰਨਾ ਆ ਟੀ ਵੀ ਦੇ ਉੱਤੇ ਮੋਬਾਈਲਾਂ ਦੇ ਉੱਤੇ ਦੇਖ ਦੇਖ ਕੇ ਉਤਸੁਕਤਾ। ਹੁਣ ਕਿਹਨੇ ਕਿਹਦੇ ਬਾਰੇ ਕੀ ਆਖਿਆ, ਕਿਹਨੇ ਕਿਹਦੇ ਬਾਰੇ ਕੀ ਆਖਿਆ। ਮੇਰੇ ਕੋਲ ਸਮਾਂ ਨਹੀਂ ਕਿ ਮੈਂ ਆਪਣੇ ਬਾਰੇ ਸੋਚ ਸਕਾਂ ਕਿ ਮੈਨੂੰ ਮੇਰੇ ਸਤਿਗੁਰੂ ਜੀ ਨੇ ਕੀ ਆਖਿਆ ਸੀ ਕਿ ਤੂੰ ਕਿੱਦਾਂ ਦਾ ਬਣਨਾ ਹੈ, ਤੈਨੂੰ ਕਿੱਦਾਂ ਦਾ ਬਣਨਾ ਚਾਹੀਦਾ, ਤੇਰੇ ਅੰਦਰ ਦੀ ਮਨੁੱਖ ਦੇ ਤੌਰ 'ਤੇ ਮਨੋ ਅਵਸਥਾ ਕਿਸ ਤਰ੍ਹਾਂ ਦੀ ਹੋਵੇ ਭਲਿਆ ਕਿ ਤੈਨੂੰ ਜੀਵਨ ਵਿੱਚ ਉਹ ਆਨੰਦ, ਉਹ ਸੁੱਖ, ਉਹ ਟਿਕਾਓ ਮਿਲ ਸਕੇ ਜਿਹੜਾ ਇਹਨਾਂ ਲੋਕਾਂ ਕੋਲ ਦੁਨੀਆ ਦੀ ਭੀੜ ਦੇ ਵਿੱਚ ਏਡੀਆਂ ਏਡੀਆਂ ਰਾਜ ਪਦਵੀਆਂ ਪ੍ਰਾਪਤ ਕਰਨ ਤੋਂ ਬਾਅਦ ਵੀ ਨਹੀਂ ਹੈ। ਵੱਡੇ ਵੱਡੇ ਰਾਜਨ ਅਰ ਭੂਮਨ ਤਾਂ ਕਿ ਤ੍ਰਿਸ਼ਨ ਨਾ ਬੁੱਝੀ, ਲਪਟ ਰਹੇ ਮਾਇਆ ਰੰਗ ਮਤ ਚਿੰਬੜੇ ਪਏ ਨੇ। ਮਹਾਰਾਜ ਕਹਿੰਦੇ ਰਾਤਾਂ ਦੀਆਂ ਨੀਂਦਾਂ ਹਰਾਮ ਹੋਈਆਂ ਪਈਆਂ, ਆਸੇ ਪਾਸੇ ਮਾਰ ਬੰਦੂਕਾਂ ਵਾਲਿਆਂ ਦੀਆਂ ਭੀੜਾਂ, ਕਿਤੇ ਕੋਈ ਕੁਛ ਹੋ ਨਾ ਜਾਵੇ, ਕਿਤੇ ਕੁਛ ਹੋ ਨਾ ਜਾਵੇ, ਉੱਧਰੋਂ ਨਾ ਕੋਈ ਇਹੋ ਜਿਹਾ ਨੁਕਸਾਨ ਵਾਲਾ ਕੋਈ ਗੱਲ ਹੋ ਜਾਏ, ਇਹ ਪਦਵੀ ਕਿਤੇ ਖੁਸ ਨਾ ਜਾਏ। ਦਿਨੇ ਰਾਤ ਦੇਖਿਆ ਨਾ, ਅਜੇ ਵੀ ਚੱਲੀ ਜਾ ਰਿਹਾ। ਅਤੇ ਆਪਾਂ ਸਾਰੇ ਜਿਹੜੇ ਮਨੁੱਖ ਕਹਾਉਣ ਵਾਲੇ, ਸਾਨੂੰ ਉਹਨਾਂ ਪਦਵੀਆਂ ਕਿਸੇ ਨੇ ਪ੍ਰਾਪਤ ਕਰ ਲੈਣੀ ਆ, ਕਿਸੇ ਨੇ ਅਸੀਂ ਆਪਣੇ ਜੀਵਨ ਦਾ ਸਮਾਂ ਬਾਹਰ ਮੁਖੀ ਇਹਨਾਂ ਰੌਲਿਆਂ ਗੌਲਿਆਂ ਵਿੱਚ ਹੀ, ਦਿਨ ਅਤੇ ਪਹਿਰ, ਪਹਿਰ ਅਤੇ ਘਰੀਆਂ, ਆਵ ਘਟੈ ਤਨ ਛੀਜੈ, ਕਾਲ ਅਹੇਰੀ ਫਿਰੈ ਬਧਿਕ ਜਿਉਂ, ਕਹੋ ਕਵਨ ਬਿਧ ਕੀ ਜਕਦੀ। ਇਸ ਪਾਸੇ ਧਿਆਨ ਹੀ ਨਹੀਂ ਆਇਆ ਕਿ ਇਹ ਸ਼ਿਕਾਰੀ ਰੂਪ ਮੌਤ ਮੰਡਰਾ ਰਹੀ ਹੈ ਸਿਰ 'ਤੇ, ਕਿਸ ਵੇਲੇ ਸੱਦੜਾ ਆ ਜਾਣਾ ਹੈ। ਘਰ ਘਰ ਇਹੋ ਪਹੁੰਚਾ ਸੱਦੜੇ ਨਿਤ ਪਵਨ, ਕਦੀ ਮੇਰੇ ਮਨ 'ਚ ਇਹ ਖਿਆਲ ਨਹੀਂ ਆਉਂਦਾ ਕਿ ਸੱਦਣਹਾਰਾ ਸਿਮਰੀ ਹੈ, ਸੱਦਣਹਾਰਾ ਸਿਮਰੀ ਹੈ। ਨਾਨਕ ਸੇ ਦੇਹ ਆਵਨ, ਆ ਰਿਹਾ ਦਿਨ ਭਲਿਆ ਤੇਰੇ ਜੀਵਨ ਵਿੱਚ, ਕਦੀ ਬੈਠ ਕੇ ਆਤਮ ਪੜਚੋਲ ਕਰਨੀ ਸਿੱਖ, ਕਦੀ ਆਪਣੇ ਆਪ ਨਾਲ ਗੱਲਾਂ ਕਰਨੀਆਂ ਸਿੱਖ, ਕਦੀ ਆਪਣੇ ਆਪ ਦਾ ਲੇਖਾ ਜੋਖਾ ਕਰਦੇ ਹਾਂ, ਕੁਝ ਪ੍ਰਸ਼ਨ ਆਪਣੇ ਆਪ ਨਾਲ ਸਾਂਝੇ ਕਰ। ਕਿਉਂ ਮੇਰੇ ਜੀਵਨ ਦਾ ਸਮਾਂ ਲਾਪਰਵਾਹ ਹੋ ਕੇ, ਬੇਸੰਜਮਾ ਹੋ ਕੇ, ਕੇਵਲ ਦੁਨੀਆ ਦੇ ਰੰਗ ਤਮਾਸ਼ਿਆਂ ਵੱਲ ਦੇਖ ਕੇ, ਦੂਜਿਆਂ ਵੱਲ ਦੇਖ ਕੇ ਹੀ ਤੇਰਾ ਸਮਾਂ ਗੁਜ਼ਰ ਰਿਹਾ? ਆਪਣੇ ਆਪ ਨੂੰ ਵੇਖਣ ਦਾ ਨਹੀਂ ਤੇਰੇ ਕਦੀ ਮਨ 'ਚ ਖਿਆਲ ਆਉਂਦਾ? ਦੁਨੀਆ ਦੂਜਿਆਂ ਨੂੰ ਹੀ ਦੇਖੀ ਜਾਂਦਾ। ਅੱਜ ਕਬੀਰ ਜੀ ਸਾਨੂੰ ਇਹ ਸਮਝਾ ਰਹੇ ਨੇ, ਅਤੇ ਇਹਦੇ ਪਿੱਛੇ ਕਬੀਰ ਜੀ ਦਾ ਆਪਣਾ ਅਨੁਭਵ ਕੰਮ ਕਰ ਰਿਹਾ। ਸਾਹਿਬ ਕਹਿੰਦੇ ਮਨੁੱਖ ਦੇ ਤੌਰ 'ਤੇ ਜਦੋਂ ਸਾਡਾ ਜੀਵਨ ਸ਼ੁਰੂ ਹੁੰਦਾ ਨਾ, ਤਾਂ ਕੁਦਰਤੀ ਕੁਝ ਗੱਲਾਂ ਜਜ਼ਬਿਆਂ ਦੇ ਰੂਪ ਵਿੱਚ, ਇੱਛਾਵਾਂ ਦੇ ਰੂਪ ਵਿੱਚ, ਭਾਵਨਾਵਾਂ ਦੇ ਰੂਪ ਵਿੱਚ ਵਾਹਿਗੁਰੂ ਜੀ ਵੱਲੋਂ ਹੀ, ਸਾਡੇ ਜੀਵਨ ਦਾਤੇ ਵੱਲੋਂ ਹੀ ਸਾਡੇ ਅੰਦਰ ਪਈਆਂ। ਇੱਕ ਗੱਲ ਤਾਂ ਮਹਾਰਾਜ ਕਹਿੰਦੇ ਇਹ ਹੈ ਮੁੱਢਲੇ ਰੂਪ ਵਿੱਚ, ਜਿਹੜੀ ਕੇਂਦਰੀ ਹੈਰਾਨਕੁੰਨ ਗੱਲ ਹੈ ਵੀ ਜਦੋਂ ਸਾਡੇ ਜੀਵਨ ਦੀ ਮਹਾਰਾਜ ਨੇ ਸ਼ੁਰੂਆਤ ਕੀਤੀ ਨਾ, ਉਹ ਹਉਮੈ ਦੇ ਨਾਲ ਕੀਤੀ। ਪੰਜ ਭੂਤਕ ਸਰੀਰ ਭਾਵੇਂ ਕਿਸੇ ਨੂੰ ਗਰੀਬ ਦੇ ਘਰ ਮਿਲਿਆ, ਝੋਂਪੜੀ ਵਾਲੇ ਦੇ ਘਰ ਵਿੱਚ ਮਿਲਿਆ, ਭਾਵੇਂ ਮਹਿਲ ਮਾੜੀਆਂ ਵਾਲਿਆਂ ਦੇ ਘਰ ਵਿੱਚ ਮਿਲਿਆ, ਕਿਸੇ ਧਰਤੀ ਦੇ ਕਿਸੇ ਟੁਕੜੇ 'ਤੇ ਮੰਗਤ ਜਨ ਦੇ ਘਰ ਮਿਲਿਆ ਕਿ ਬਾਦਸ਼ਾਹ ਦੇ ਘਰ ਵਿੱਚ ਮਿਲਿਆ, ਇਸਤਰੀ ਰੂਪ ਵਿੱਚ ਮਿਲਿਆ ਕਿ ਪੁਰਖ ਰੂਪ ਦੇ ਵਿੱਚ ਮਿਲਿਆ,
ਕਰੂਪ ਮਿਲਿਆ ਕਿ ਸੋਹਣਾ ਮਿਲਿਆ, ਅੰਦਰ ਸਾਰਿਆਂ ਦੇ ਇੱਕ ਬਿਰਤੀ ਇੱਕੋ ਜਿਹੀ, ਕਿਹੜੀ? ਜਿਨ ਰਚ ਰਚਿਆ ਪੁਰਖ ਵਿਧਾਤਾ ਨਾਲੇ ਹਉਮੈ ਪਾਈ। ਸਾਡੇ ਸਾਰਿਆਂ ਅੰਦਰ ਵਾਹਿਗੁਰੂ ਜੀ ਨੇ ਹਉਮੈ ਪਾਤੀ, ਮੈਂ ਮੈਂ ਮੈਂ। ਛੋਟਾ ਜਿਹਾ ਬੱਚਾ ਵੀ ਜਿਹੜਾ, ਮੈਂ ਵਾਰ ਵਾਰ ਬੇਨਤੀ ਕਰਿਆ ਕਰਦਾ, ਸਾਨੂੰ ਗੁਰੂ ਸਾਹਿਬ ਸੁਚੇਤ ਕਰਦੇ ਹੈ, ਆਪਣੀ ਆਪ ਦੀ ਪੜਚੋਲ ਕਰਿਆ ਕਰੋ ਭਲਿਓ, ਆਪਣੀ ਸੁਰਤੀ ਦੀ, ਆਪਣੀ ਬਿਰਤੀ ਦੀ, ਆਪਣੇ ਮਤ ਦਾ ਲੇਖਾ ਜੋਖਾ ਰੋਜ਼ ਕਰਨਾ ਸਿੱਖਿਆ ਕਰੋ। ਅਤੇ ਗੁਰਬਾਣੀ ਮਹਾਰਾਜ ਕਹਿੰਦੇ, ਮੈਂ ਤੁਹਾਨੂੰ ਕਸਵੱਟੀ ਦਿੱਤੀ ਹੈ, ਜਦੋਂ ਰੋਜ਼ ਕੀਰਤਨ ਸੁਣਦੇ ਹੋ, ਕੀਰਤਨ ਕਰਦੇ ਹੋ, ਸ਼ਬਦ ਪੜ੍ਹਦੇ ਵਿਚਾਰਦੇ ਹੋ, ਇਹ ਪਠਨ ਪਾਠਨ ਕਰਦੇ ਹਾਂ, ਵਿਚਾਰ ਕਰਦੇ ਹਾਂ, ਕੁਝ ਸਮਾਂ ਆਪਣੇ ਅਗਿਆਨ ਦਾ ਲੇਖਾ ਜੋਖਾ ਕਰਦੇ ਹਾਂ, ਇਹਨੂੰ ਅਗਿਆਨ ਨੂੰ ਗਿਆਨ ਵਿੱਚ ਕਿਵੇਂ ਬਦਲਣਾ ਹੈ, ਇਹਦੇ ਬਾਰੇ ਸੁਚੇਤ ਹੋਇਆ ਕਰੋ। ਅੱਜ ਵੀ ਇਹੀ ਗੱਲ ਕਬੀਰ ਜੀ ਸਮਝਾਉਂਦੇ ਹੈ। ਮਹਾਰਾਜ ਕਹਿੰਦੇ, ਹਉਮੈ ਤਾਂ ਪੈ ਗਈ, ਹੁਣ ਇਸ ਹਉਮੈ ਦੇ ਨਾਲ ਬਹੁਤ ਸਾਰੀਆਂ ਖੁਦਗਰਜ਼ੀਆਂ ਵੀ ਜੁੜ ਗਈਆਂ। ਮੇਰਾ ਸੋਹਣਾ ਸਰੀਰ ਹੋਵੇ, ਮੇਰੇ ਸੋਹਣੇ ਕੱਪੜੇ ਹੋਣ, ਮੈਨੂੰ ਸੋਹਣਾ ਭੋਜਨ ਖਾਣ ਨੂੰ ਮਿਲੇ, ਮੇਰੇ ਸਾਹਮਣੇ ਦੂਜਿਆਂ ਦੀ ਉਸਤਤ ਨਹੀਂ, ਦੂਜਿਆਂ ਸਾਹਮਣੇ ਮੇਰੀ ਉਸਤਤ ਹੋਵੇ। ਹੁਣ ਦੇਖੋ ਨਾ, ਛੋਟੇ ਜਿਹੇ ਬੱਚੇ ਵਿੱਚ ਬਿਰਤੀ ਪਈ ਹੈ ਨਾ, ਉਹਨੂੰ ਪਤਾ ਨਹੀਂ ਹੈ ਵੀ ਮੈਂ ਕਿਉਂ ਇੱਦਾਂ ਕਰ ਰਿਹਾ, ਪਰ ਉਹ ਕਰਦਾ, ਅਸੀਂ ਦੇਖਦੇ ਹਾਂ। ਘਰ ਦੇ ਵਿੱਚ ਜੇ ਦੋ ਤਿੰਨ ਬੱਚੇ ਨੇ ਅਤੇ ਜਾਂ ਉਹਦੇ ਦੋਸਤ ਮਿੱਤਰ ਆਏ, ਉਹਦੇ ਸਾਹਮਣੇ ਕਿਤੇ ਕਹਿ ਦਈਏ ਕਿ ਇਹ ਤੇਰੇ ਜਿਹੜੇ ਦੋਸਤ ਨੇ ਨਾ, ਤੇਰੇ ਨਾਲੋਂ ਜ਼ਿਆਦਾ ਸਿਆਣੇ ਹੈ, ਤੂੰ ਨਹੀਂ, ਤਾਂ ਸਾਡਾ ਬੱਚਾ ਕਿੱਦਾਂ ਖਿੱਚਦਾ ਹੈ, ਕਿੱਦਾਂ ਉਹ ਵਿਆਕੁਲ ਹੁੰਦਾ, ਛਟਪਟਾਉਂਦਾ। ਅਤੇ ਜਦੋਂ ਉਹਦੇ ਸਾਹਮਣੇ ਦੂਜਿਆਂ ਦੇ ਕਹੀਏ ਵੀ ਤੇਰੇ ਵਰਗੇ ਕੱਪੜੇ ਕਿਸੇ ਦੇ ਨਹੀਂ ਹੈਗੇ, ਤੇਰੇ ਵਰਗਾ ਸੋਹਣਾ ਕੋਈ ਨਹੀਂ, ਅਤੇ ਫਿਰ ਉਹ ਦੇਖੋ ਕਿੱਦਾਂ ਫੁੱਲ ਕੇ ਕੁੱਪਾ ਹੋ ਜਾਂਦਾ ਹੈ। ਇਹ ਬਿਰਤੀ ਉਹਨੂੰ ਨਹੀਂ ਪਤਾ ਪਈ ਇਹ ਕਿਉਂ ਇਸ ਤਰ੍ਹਾਂ ਹੁੰਦਾ। ਮਹਾਰਾਜ ਕਹਿੰਦੇ, ਇਹ ਉਸ ਦੇ ਅੰਦਰ ਪਾਈ ਹੋਈ ਮੈਂ ਕਰਕੇ ਹੈ, ਮੈਂ ਸ੍ਰੇਸ਼ਟ, ਮੈਂ ਸਿਆਣਾ, ਮੈਂ ਸੋਹਣਾ, ਮੈਂ ਇਸ ਤਰ੍ਹਾਂ ਦਾ, ਮੈਂ ਇਸ ਤਰ੍ਹਾਂ ਦੀ, ਮੈਂ ਇਹ ਮੈਂ ਦੇ ਆਲੇ ਦੁਆਲੇ ਸੁਰਤੀ ਬਿਰਤੀ ਜਿਹੜੀ ਚੱਲਦੀ, ਮਹਾਰਾਜ ਕਹਿੰਦੇ ਫਿਰ ਇਸ ਮੈਂ ਦਾ ਘੇਰਾ ਵਿਸ਼ਾਲ ਹੁੰਦਾ ਜਾਂਦਾ, ਇਸ ਮੈਂ ਦਾ ਘੇਰਾ ਵੱਡਾ ਹੁੰਦਾ ਜਾਂਦਾ। ਅਤੇ ਇਸ ਮੈਂ ਦੇ ਕਰਕੇ ਸਾਹਿਬ ਜੀ ਕਹਿੰਦੇ, ਇਸ ਤਰ੍ਹਾਂ ਦੀ ਲਾਪਰਵਾਹੀ, ਇਸ ਤਰ੍ਹਾਂ ਦਾ ਬੇਸੰਜਮਾਪਣ ਆਉਂਦਾ ਕਿ ਬੰਦੇ ਨੂੰ ਇਹ ਜਿਹੜਾ ਜੀਵਨ ਮਿਲਿਆ, ਇਸ ਦਾ ਕਿਸੇ ਵੇਲੇ ਅੰਤ ਹੋ ਜਾਣਾ, ਇਹਦਾ ਵੀ ਚੇਤਾ ਨਹੀਂ ਰਹਿੰਦਾ। ਕਦੋਂ ਇਸ ਪੰਜ ਭੂਤਕ ਸਰੀਰ ਵਿੱਚ ਜਗਦੀ ਜੋਤ ਵਾਹਿਗੁਰੂ ਦੀ ਜਿਹੜੀ ਹੈ, ਜਿਹਦੇ ਕਰਕੇ ਇਹ ਜੀਵਨ ਹਰਕਤ ਵਿੱਚ ਹੈ, ਇਹ ਕਦੋਂ ਇਹਦੇ ਵਿੱਚੋਂ ਕੱਢ ਲਈ ਜਾਣੀ ਹੈ, ਪਤਾ ਵੀ ਨਹੀਂ ਲੱਗਦਾ। ਅਤੇ ਮਹਾਰਾਜ ਕਹਿੰਦੇ, ਦੌੜ ਭੱਜ ਸਾਰੇ ਸਮਿਆਂ ਵਿੱਚ ਕੀਤੀ ਹੋਈ, ਇਹ ਮੈਨੂੰ ਮਿਲ ਜਾਏ, ਉਹ ਮੇਰਾ ਹੋ ਜਾਏ, ਇਹ ਮੈਨੂੰ ਮਿਲ ਜਾਏ, ਉਹਦੇ ਕੋਲ ਇਹ ਕਿਉਂ ਹੈ, ਮੇਰੇ ਕੋਲ ਕਿਉਂ ਨਹੀਂ, ਬਸ ਇਸ ਈਰਖਾ, ਨਿੰਦਿਆ, ਉਸਤਤ, ਪ੍ਰਾਪਤੀਆਂ, ਇਹਦੀ ਦੌੜ ਭੱਜ ਵਿੱਚ, ਅਤੇ ਕੁਝ ਖੁਸ਼ ਨਾ ਜਾਵੇ ਜੋ ਮਿਲਿਆ, ਉਹਦੀ ਬੇਚੈਨੀ ਵਿੱਚ ਹੀ ਮਹਾਰਾਜ ਕਹਿੰਦੇ ਤੁਸੀਂ ਜ਼ਿੰਦਗੀ ਦਾ ਸਮਾਂ ਲੰਘਾਈ ਜਾਂਦੇ ਹੋ। ਟਿਕਾਓ ਕਿੱਥੇ ਹੈ? ਪੜ੍ਹ ਲਓ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਭਾਵੇਂ ਮੈਂ ਪੜ੍ਹੀ ਜਾਵਾਂ ਭਾਵੇਂ ਤੁਸੀਂ ਪੜ੍ਹੀ ਜਾਓ, ਇਸ ਆਨੰਦ ਭਇਆ ਮੇਰੀ ਮਾਏ ਦਾ ਸੱਚ ਮੇਰੇ ਅੰਦਰ ਪ੍ਰਗਟ ਹੋਇਆ ਕਿ ਨਹੀਂ ਹੋਇਆ, ਇਸ ਵਾਲੇ ਇਸ ਪਾਸੇ ਕਿਹਨੇ ਧਿਆਨ ਦੇਣਾ ਹੈ, ਇਸ ਦੀ ਸੋਝੀ ਕਿਹਨੇ ਕਰਨੀ ਹੈ? ਮੇਰੇ ਅੰਦਰ ਕੁਝ ਖੁਸ ਜਾਣ ਦਾ ਜਿਹੜਾ ਡਰ ਪਿਆ, ਉਸ ਡਰ ਤੋਂ ਮੁਕਤ ਹੋਣ ਦੀ ਸੋਝੀ ਕਿਵੇਂ ਪ੍ਰਾਪਤ ਕਰਨੀ ਹੈ? ਕਦੋਂ ਮੇਰਾ ਧਿਆਨ ਗਿਆ?
ਕਦੀ ਡਰ ਕਦੀ ਲਾਲਚ, ਕਦੀ ਡਰ ਅਤੇ ਕਦੀ ਲਾਲਚ, ਕੁਝ ਖੁੱਸ ਜਾਣ ਦਾ ਡਰ, ਕੁਝ ਹੋਰ ਹੋਰ ਪ੍ਰਾਪਤ ਕਰੀ ਜਾਣ ਦਾ ਲੋਭ ਲਾਲਚ, ਦਿਨੇ ਰਾਤ ਇਹੀ ਬਸ ਡਰ ਅਤੇ ਲਾਲਚ, ਡਰ ਅਤੇ ਲਾਲਚ, ਅਤੇ ਇਹਦੇ ਵਿੱਚੋਂ ਕਦੀ ਸਹਿਮ ਚਿੰਤਾ ਕੁਝ ਮਿਲ ਗਿਆ ਅਤੇ ਮਹਾਰਾਜ ਕਹਿੰਦੇ ਕੀ ਕਹਿੰਦੇ ਸਾਡੇ ਬਾਰੇ, ਮਾਟੀ ਕੋ ਪੁੱਤਰਾ ਕੈਸੇ ਨਚਤ ਹੈ, ਦੇਖੈ ਦੇਖੈ ਸੁਣੈ ਬੋਲੈ ਦੌਰਿਓ ਫਿਰਤ ਹੈ, ਜਬ ਕਿਛ ਪਾਵੈ ਤਬ ਗਰਭ ਕਰਤ ਹੈ। ਕੁਝ ਮਿਲ ਗਿਆ, ਮੈਂ ਚਰਚਾ ਦੁਨੀਆ ਦੇ ਵਿੱਚ, ਪਰ ਮਾਇਆ ਗਈ ਤਬ ਰੋਵਨ ਲਗਤ ਹੈ। ਬਸ ਆਹੀ ਕੁਛ ਮਹਾਰਾਜ ਕਹਿੰਦੇ ਤੁਹਾਡੇ ਜੀਵਨ ਦਾ ਸੱਚ ਹੈ। ਇੱਦਾਂ ਹੀ ਸਾਰੀ ਜ਼ਿੰਦਗੀ ਲੰਘਾ ਦੇਣੀ ਹੈ ਤੁਸੀਂ, ਸੱਦਾ ਆਉਣ ਤੋਂ ਪਹਿਲਾਂ ਕਦੀ ਨਹੀਂ ਤੁਹਾਡੇ ਧਿਆਨ 'ਚ ਆਉਣਾ। ਦਾਦਰ ਤੂੰ ਕਬਹਿ ਨਾ ਜਾਣਸ ਰੇ, ਉਹ ਡੱਡੂ ਵਾਂਗ ਬਿਰਤੀ ਦੇ ਵਿੱਚ ਜਿਉਣ ਵਾਲਿਆ, ਇਹ ਸੰਸਾਰ ਰੂਪੀ ਇਸ ਤਲਾਬ ਦੇ ਚਿੱਕੜ ਵਿੱਚ ਜਿਹੜੇ ਇਹ ਕੀੜੇ ਮਕੌੜੇ ਤਲਾਬ 'ਚ ਹੁੰਦੇ ਆ ਨਾ ਜੀ, ਜਿੱਥੇ ਚਿੱਕੜ ਹੈ ਡੱਡੂ ਕੀੜੇ ਮਕੌੜੇ ਉੱਥੇ ਰਹਿੰਦੇ ਹੈ। ਬਸ ਤੇਰਾ ਧਿਆਨ ਉੱਥੇ ਹੀ ਰਹਿਣਾ ਹੈ। ਦੁਨਿਆਵੀ ਇੱਛਾਵਾਂ, ਦੁਨਿਆਵੀ ਭੁੱਖਾਂ, ਦੁਨਿਆਵੀ ਵਾਹ ਵਾਹ ਇਹ ਨਹੀਂ ਮਿਲਿਆ ਤਾਂ ਮੈਂ ਚਿੰਤਾ ਤੁਰਾਂ, ਜੇ ਥੋੜ੍ਹਾ ਬਹੁਤ ਕਿਤੇ ਮਿਲ ਗਿਆ ਤਾਂ ਦੁਨੀਆ ਦੇ ਵਿੱਚ ਭਾਵੇਂ ਉਹ 56 ਇੰਚ ਦੀ ਛਾਤੀ ਦੀਆਂ ਗੱਲਾਂ ਕਰ ਲਓ ਅਤੇ ਭਾਵੇਂ ਕੁਛ ਹੋਰ ਕਰ ਲਓ, ਮੈਂ ਇਹ ਹਾਂ, ਮੈਂ ਉਹ ਹਾਂ, ਮੈਂ ਇਹ ਹਾਂ, ਤੁਹਾਨੂੰ ਪਤਾ ਨਹੀਂ ਮੈਂ ਇਹ ਕਰ ਸਕਦਾ, ਉਹ ਕਰ ਸਕਦਾ, ਇਹ ਕਰ ਦਿਆਂਗਾ, ਉਹ ਕਰ ਦਿਆਂਗਾ। ਕਿਸ ਦਿਨ ਇਹ ਗੱਲਾਂ ਕਰਦਿਆਂ ਕਰਦਿਆਂ ਫੂਕ ਨਿਕਲ ਜਾਣੀ ਹੈ, ਨਹੀਂ ਪਤਾ ਲੱਗਦਾ। ਅਤੇ ਫਿਰ ਮਹਾਰਾਜ ਕਹਿੰਦੇ ਉਸ ਵੇਲੇ ਕੀ ਹੁੰਦਾ, ਅੱਜ ਜੋ ਸਮਝਾਉਂਦੇ ਨੇ ਸਾਨੂੰ, ਜਦੋਂ ਕੋਈ ਆਪਣਾ ਤੁਰ ਜਾਂਦਾ ਹੈ ਨਾ, ਦੇਖਦਿਆਂ ਦੇਖਦਿਆਂ ਹੀ ਸੁਨੇਹਾ ਆ ਜਾਂਦਾ, ਉਹ ਜੀ ਫਲਾਣਾ ਤੁਰ ਗਿਆ ਜੀ, ਹੈਂ ਇਹ ਕਿੱਦਾਂ ਹੋ ਗਿਆ, ਅਜੇ ਹੁਣ ਤਾਂ ਅਸੀਂ ਥੋੜ੍ਹਾ ਸਮਾਂ ਪਹਿਲਾਂ ਇਕੱਠੇ ਬੈਠੇ ਸੀ, ਹੱਸਦੇ ਖੇਡਦੇ ਪਏ ਸੀ, ਆਹ ਕੁਛ ਕਰਦੇ ਸੀ, ਉਹ ਅੱਛਾ ਇਹ ਤਾਂ ਫਿਰ ਅਸੀਂ ਦੂਜਿਆਂ ਦੇ ਘਰ ਜਾਂਦੇ ਹਾਂ, ਕੀ ਕਹਿੰਦੇ ਹਾਂ ਜੀ, ਬੜਾ ਮਾੜਾ ਹੋਇਆ ਜੀ, ਬੜੀ ਦੁਖਦਾਈ ਖਬਰ ਹੋਈ ਜੀ, ਅਤੇ ਇੱਕ ਗੱਲ ਕਹਿੰਦੇ ਕਹਿੰਦੇ ਨਾਲ ਹੀ ਫਿਰ ਪੁੱਛਣ ਲੱਗ ਜਾਂਦੇ ਹਾਂ, ਅੱਛਾ ਸੰਸਕਾਰ ਦਾ ਟਾਈਮ ਕੀ ਰੱਖਿਆ ਜੀ, ਸੰਸਕਾਰ ਦਾ ਟਾਈਮ ਕੀ ਰੱਖਿਆ, ਦੂਜੀ ਗੱਲ ਫਿਰ ਇਹ ਹੈ। ਬਸ ਮਹਾਰਾਜ ਕਹਿੰਦੇ ਇੰਨੀ ਕੁ ਕਹਾਣੀ ਤੁਹਾਡੀ, ਇੰਨਾ ਕੁ ਕਹਿ ਲਿਆ ਕਿ ਬੜਾ ਮਾੜਾ ਹੋਇਆ ਜੀ, ਬੜਾ ਦੁਖਦਾਈ ਇਹ ਵਾਪਰਿਆ ਜੀ, ਅਤੇ ਨਾਲ ਹੀ ਪੁੱਛਣ ਲੱਗ ਜਾਂਦੇ ਹੋ ਵੀ ਹੁਣ ਸੰਸਕਾਰ ਦਾ ਟਾਈਮ ਕੀ ਰੱਖਿਆ ਜੀ, ਸੰਸਕਾਰ ਕਿਹੜੇ ਵੇਲੇ ਕਰਨਾ, ਅਤੇ ਬਸ ਸੰਸਕਾਰ ਕਰਕੇ ਆਇਆ ਗਿਆ ਮੋਇਆ ਨਾ, ਪਿੱਛੇ ਪੱਤਲ ਕਦੇ ਸਦਿਓ ਕਾਂ, ਬਸ ਥੋੜ੍ਹੀਆਂ ਜਿਹੀਆਂ ਰਸਮਾਂ ਕੀਤੀਆਂ ਆਪੋ ਆਪਣੇ ਧਾਰਮਿਕ ਵਿਸ਼ਵਾਸਾਂ ਅਨੁਸਾਰ, ਅਤੇ ਦੁਨੀਆ ਫਿਰ ਆਪਣੀ ਚਾਲੇ ਚੱਲੀ ਜਾ ਰਹੀ ਹੈ। ਕਿੱਥੇ ਹੋ ਤੁਸੀਂ, ਉਹ ਮੈਂ ਕਰਨ ਵਾਲੇ ਕਿੱਥੇ ਹੋ ਤੁਸੀਂ? ਮਹਾਰਾਜ ਕਹਿੰਦੇ ਸਾਰੀ ਦੌੜ ਭੱਜ ਰੌਲੇ ਗੌਲੇ ਵਿੱਚ ਆਪਣੇ ਜੀਵਨ ਦਾ ਸਮਾਂ ਗਵਾਉਣ ਵਾਲੇ, ਉਸ ਡਰ ਲਹਿਰਚ ਦੇ ਵਿੱਚ ਨਹੀਂ। ਕਬੀਰ ਜੀ ਕਹਿੰਦੇ ਮੈਂ ਗੁਰੂ ਦੇ ਨਾਲ ਜੁੜ ਕੇ, ਗੁਰੂ ਦੇ ਪਿਆਰਿਆਂ ਨਾਲ ਜੁੜ ਕੇ ਇਹ ਸੁਭਾਗੀ ਅਵਸਥਾ ਪ੍ਰਾਪਤ ਕੀਤੀ। ਮੈਂ ਤੋਂ ਮੇਰੀ ਵੀ ਜ਼ਿੰਦਗੀ ਮੈਂ ਤੋਂ ਸ਼ੁਰੂ ਹੋਈ ਸੀ, ਅਤੇ ਇਸ ਮੈਂ ਦੇ ਕਰਕੇ ਅਗਿਆਨਤਾ ਵਿੱਚ ਮੈਂ ਵੀ ਜੀਵਿਆ, ਪਰ ਕਦੀ ਸੁਭਾਗਾ ਸਮਾਂ ਆਇਆ ਮੈਨੂੰ ਗੁਰੂ ਮਿਲ ਗਿਆ, ਗੁਰੂ ਦੀ ਮੱਤ ਦੇ ਨਾਲ ਜਦੋਂ ਮੈਂ ਸਤਸੰਗੀ ਸਾਂਝ ਪਾਈ, ਅਤੇ ਮੈਨੂੰ ਇਹ ਦੁਨਿਆਵੀ ਭੁੱਖਾਂ ਤੋਂ, ਦੁਨਿਆਵੀ ਇੱਛਾਵਾਂ ਤੋਂ ਉੱਪਰ ਉੱਠ ਕੇ ਇੱਕ ਬੜੀ ਸੁੱਚੀ ਜਿਹੀ ਇੱਛਾ ਵਿੱਚ ਜਿਉਣ ਦਾ ਗਿਆਨ ਮਿਲ ਗਿਆ।
ਅੱਜ ਉਹ ਦੱਸ ਰਹੇ ਨੇ ਸਾਨੂੰ। ਰਹਾਉ ਦੀ ਪੰਕਤੀ ਵਿੱਚ ਕਬੀਰ ਜੀ ਕਹਿੰਦੇ, ਮੇਰੇ ਸਾਹਮਣੇ ਹੁਣ ਇੱਕ ਮਸਲਾ ਆ ਗਿਆ ਹੈ। ਮਸਲਾ ਕੀ ਆਇਆ? ਕਿਆ ਮੰਗੋਂ ਕਿਛ ਥਿਰ ਨਾ ਰਹਾਈ, ਦੇਖਤ ਨੈਣ ਚੱਲਿਓ ਜੱਗ ਜਾਈ। ਕੀ ਮੰਗਾਂ ਹੁਣ ਮੈਂ, ਕੀ ਮੰਗਾਂ? ਅੱਜ ਤੱਕ ਮੈਂ ਇੰਨੀਆਂ ਮੰਗਾਂ ਆ ਕੇ ਮੰਗੀਆਂ, ਇੰਨੀਆਂ ਮੰਗਾਂ ਆ ਕੇ ਮੰਗੀਆਂ ਕਿ ਉਹਦਾ ਹਿਸਾਬ ਕਿਤਾਬ ਵੀ ਕੋਈ ਨਹੀਂ। ਕਦੀ ਮਹਾਰਾਜ ਨੂੰ ਆਖਿਆ ਇਹ ਦੇ ਦਿਓ, ਕਦੀ ਇਹ ਦੇ ਦਿਓ, ਕਦੀ ਇਹ ਦੇ ਦਿਓ। ਦੇਹ ਰੋਗਤਾ ਚਾਹੀਦੀ ਹੈ, ਧੀਆਂ ਪੁੱਤਰ ਚਾਹੀਦੇ ਨੇ, ਧਨ ਪਦਾਰਥ ਚਾਹੀਦੇ ਨੇ, ਸੁੱਖ ਸਾਧਨ ਚਾਹੀਦੇ ਨੇ, ਸੋਹਣੇ ਸੋਹਣੇ ਘਰ ਮਕਾਨ ਸਵਾਰੀਆਂ ਦੇ ਸਾਧਨ ਚਾਹੀਦੇ ਨੇ। ਨਿੱਤਾ ਪ੍ਰਤੀ ਕੋਈ ਨਾ ਕੋਈ ਮੰਗ ਉੱਠੀ। ਅਸੀਂ ਗੁਰੂ ਕੋਲ ਆਏ, ਪਾਤਸ਼ਾਹ ਭਾਈ ਸਾਹਿਬ ਸਾਡੇ ਲਈ ਇਹ ਅਰਦਾਸ ਕਰ ਦਿਓ, ਸਾਡੇ ਇਸ ਕਾਰਜ ਦੀ ਪੂਰਤੀ ਲਈ। ਮਹਾਰਾਜ ਨੇ ਕਿਤੇ ਨਹੀਂ ਕਿਹਾ ਵੀ ਤੁਸੀਂ ਨਾ ਕਹੋ ਮੇਰੇ ਕੋਲ ਆ ਕੇ, ਤਾਂ ਨਾ ਇੱਦਾਂ ਮੰਗੋ ਨਾ। ਮਹਾਰਾਜ ਕਹਿੰਦੇ ਮੇਰੇ ਕੋਲ ਆਏ ਹੋ, ਮੈਨੂੰ ਪਤਾ ਤੁਹਾਡੇ ਅੰਦਰ ਦੀ ਉਸ ਪਾਈ ਹੋਈ ਵਾਹਿਗੁਰੂ ਜੀ ਵੱਲੋਂ ਮੈਂ ਤੁਹਾਡੀਆਂ ਇਹਨਾਂ ਇੱਛਾਵਾਂ ਦਾ ਕੜਮਸ ਤੁਹਾਡੇ ਅੰਦਰ ਪਾਇਆ। ਨਿਤ ਨਵੀਆਂ ਇੱਛਾਵਾਂ ਉੱਠਦੀਆਂ ਨੇ, ਮੈਂ ਇਹਨਾਂ ਇੱਛਾਵਾਂ ਨੂੰ ਨਕਾਰਦਾ ਨਹੀਂ, ਕਿਉਂਕਿ ਤੁਹਾਡੀ ਸਮਝ ਦਾ ਤਲ ਅਜੇ ਉਹ ਹੈ। ਇਸ ਕਰਕੇ ਉਹ ਵੀ ਮੰਗ ਲਓ, ਪਰ ਮੰਗਦਿਆਂ ਮੰਗਦਿਆਂ ਮੇਰੇ ਕੋਲ ਬੈਠਦੇ ਹੋ ਨਾ, ਜਦੋਂ ਸ਼ਬਦ ਦਾ ਕੀਰਤਨ, ਸ਼ਬਦ ਦਾ ਪਠਨ ਪਾਠਨ ਵਿਚਾਰ ਕਰਦੇ ਕਰਾਉਂਦੇ ਹੋ, ਤਾਂ ਇਹਦੇ ਵਿੱਚੋਂ ਆਪਣੀ ਇਸ ਮੈਂ ਦੀ ਅਗਿਆਨਤਾ ਨੂੰ ਵੀ ਸਮਝਣ ਦਾ ਯਤਨ ਕਰੋ। ਇਹਦੇ ਨਾਲ ਹੋਏਗਾ ਕਿ ਤੁਹਾਨੂੰ ਇਹ ਸੱਚ ਪਤਾ ਲੱਗੇਗਾ ਕਿ ਜੀਵਨ ਦੇ ਆਰੰਭ ਤੋਂ ਲੈ ਕੇ ਮੇਰੀਆਂ ਮੰਗਾਂ ਸ਼ੁਰੂ ਹੋਈਆਂ, ਬੱਚਿਆਂ ਦੀਆਂ ਮੰਗਾਂ ਬੱਚਿਆਂ ਦੇ ਜੀਵਨ ਦੇ ਸਮਝ ਦੇ ਤਲ ਤੱਕ ਨੇ। ਬੱਚਿਆਂ ਨੂੰ ਕੀ ਚਾਹੀਦਾ ਜੀ? ਮੰਮਾ ਮੈਨੂੰ ਚੋਕਲੇਟ ਲੈ ਦਿਓ, ਆਈਸਕ੍ਰੀਮ ਲੈ ਦਿਓ, ਆਹ ਖਿਡੌਣਾ ਲੈ ਦਿਓ, ਆਹ ਫਲਾਣੀ ਚੀਜ਼ ਲੈ ਦਿਓ। ਜਿੱਦਾਂ ਕਰਦੇ ਹੈ, ਜਿਵੇਂ ਜਿਵੇਂ ਵੱਡਾ ਹੁੰਦਾ ਉਹਦੀਆਂ ਮੰਗਾਂ ਦਾ ਰੂਪ ਬਦਲਦਾ। ਆਪਾਂ ਸਾਰੇ ਉਸੇ ਬਚਪਨ 'ਚੋਂ ਆਏ ਹਾਂ, ਇੱਥੇ ਤੱਕ ਪਹੁੰਚੇ ਹਾਂ, ਅਤੇ ਸਾਡੀਆਂ ਮੰਗਾਂ ਦਾ ਜਿਹੜਾ ਹਿਸਾਬ ਕਿਤਾਬ ਆਪਾਂ ਜੇ ਕਰੀਏ, ਕਿੱਥੋਂ ਮੰਗਾਂ ਸ਼ੁਰੂ ਹੋਈਆਂ ਸਾਡੀਆਂ ਬਚਪਨੇ ਵਾਲੀਆਂ, ਅਤੇ ਜਵਾਨੀ ਤੱਕ ਆਉਂਦੇ ਹਾਂ, ਅਤੇ ਫਿਰ ਇਸ ਗ੍ਰਿਸਤੀ ਦੇ ਵਿੱਚ ਪ੍ਰਵੇਸ਼ ਕਰਦੇ ਹਾਂ, ਸੰਸਾਰ 'ਚ ਵਿਚਰਦੇ ਹਾਂ, ਸਾਡੀਆਂ ਮੰਗਾਂ ਦਾ ਕੀ ਰੂਪ ਹੋਇਆ? ਪਰ ਕਦੀ ਮੰਗਾਂ ਘਟੀਆਂ ਜੀ? ਕਦੀ ਇੱਛਾਵਾਂ ਘਟੀਆਂ? ਕਦੀ ਅੰਦਰਲਾ ਇਹ ਬਾਰ ਬਾਰ ਮੰਗਣ ਦਾ, ਇਹ ਵੀ ਮੰਗ ਲਾਂ, ਇਹ ਵੀ ਮੰਗ ਲਾਂ, ਕਦੀ ਇਹ ਕੜਮਸ ਇਹ ਘਟਿਆ? ਦੂਸਰੀ ਗੱਲ, ਜੋ ਕੁਛ ਮੰਗਿਆ ਜੀ ਉਹ ਮਿਲ ਵੀ ਗਿਆ, ਕੀ ਉਸ ਮੰਗਣ ਤੋਂ ਬਾਅਦ ਸੰਤੁਸ਼ਟੀ ਆਈ? ਕਦੀ ਉਹਦੇ ਵਿੱਚੋਂ ਉਹ ਆਨੰਦ ਜਿਹੜਾ ਆ ਕੇ ਕਦੀ ਜਾਵੇ ਨਾ, ਉਹਦੀ ਕੋਈ ਝਲਕ ਮਿਲੀ? ਬਲਕਿ ਹੋਇਆ ਇਹ ਕਿ ਜਦੋਂ ਮੇਰੀ ਮੰਗ ਕੋਈ ਵੀ ਭਾਵੇਂ ਛੋਟੀ ਸੀ ਵੱਡੀ ਸੀ ਪੂਰੀ ਹੋਈ, ਥੋੜ੍ਹੇ ਚਿਰ ਕਹੇ ਮਹਾਰਾਜ ਦਾ ਸ਼ੁਕਰ ਕਰਨਾ ਜੀ, ਅਖੰਡ ਪਾਠ ਰਖਾਉਣਾ ਜੀ, ਉੱਥੇ ਪ੍ਰਸ਼ਾਦ ਕਰਾਉਣਾ ਜੀ, ਇਹ ਕਰਨਾ ਜੀ, ਉਹ ਕਰ ਲਿਆ, ਪਰ ਥੋੜ੍ਹੇ ਚਿਰ ਬਾਅਦ ਫਿਰ ਕੀ ਹੋਇਆ ਜੀ? ਸੱਚ ਸੱਚ ਆਪਣੇ ਅੰਦਰ ਅਸੀਂ ਝਾਤੀ ਮਾਰੀਏ, ਸੱਚ ਹੋ ਕੇ, ਸੱਚੀ ਹੋ ਕੇ, ਸੁੱਚੀ ਹੋ ਕੇ ਆਪਣਾ ਲੇਖਾ ਜੋਖਾ ਕਰੀਏ, ਕੀ ਉਸ ਮੰਗ ਤੋਂ ਬਾਅਦ ਅਸੀਂ ਆਖਿਆ ਕਦੀ ਵੀ ਬਸ ਜੀ ਹੁਣ ਬਹੁਤ ਆਨੰਦ ਹੈ, ਹੁਣ ਸੰਤੁਸ਼ਟੀ ਹੈ, ਹੁਣ ਹੋਰ ਮੰਗਣ ਨੂੰ ਕੁਛ ਨਹੀਂ ਰਹਿ ਗਿਆ? ਨਹੀਂ, ਥੋੜ੍ਹੇ ਚਿਰ ਬਾਅਦ ਮੰਗਾਂ ਦਾ ਰੂਪ ਹੋਰ ਬਦਲ ਜਾਂਦਾ, ਕੋਈ ਹੋਰ ਮੰਗ ਉੱਠ ਖੜਦੀ। ਉਹ ਜਿਹੜੀ ਮੰਗ ਪੂਰੀ ਕੀਤੀ ਸੀ ਸਤਿਗੁਰੂ ਨੇ, ਉਹ ਸਦਾ ਸ਼ੁਕਰਾਨੇ ਵਾਲੀ ਨਹੀਂ ਰਹੀ, ਨਹੀਂ ਹੁਣ ਆਹ ਚੀਜ਼ ਹੋਰ ਚਾਹੀਦੀ ਹੈ। ਇਹ ਮਹਾਰਾਜ ਕਹਿੰਦੇ
ਇਹ ਜਿਹੜਾ ਸਿਲਸਿਲਾ ਤੁਹਾਡਾ ਮੰਗਾਂ ਦਾ ਅੱਗੇ ਤੋਂ ਅੱਗੇ ਤੁਰਿਆ ਜਾਂਦਾ, ਇਹਨੂੰ ਕਦੋਂ ਠੱਲ ਪੈਣੀ ਹੈ? ਕਿਉਂਕਿ ਜਿਵੇਂ ਹੀ ਕੋਈ ਮੰਗ ਉੱਠੇਗੀ, ਤਿਵੇਂ ਹੀ ਸਾਨੂੰ ਬੇਚੈਨ ਕਰੇਗੀ, ਤਿਵੇਂ ਹੀ ਸਾਡੇ ਅੰਦਰ ਖੁਦਿਆ ਲੱਗੇਗੀ। ਭਾਵੇਂ ਉਹ ਰੋਟੀ ਦੀ ਹੈ, ਭਾਵੇਂ ਉਹ ਕੱਪੜਿਆਂ ਦੀ ਹੈ, ਭਾਵੇਂ ਉਹ ਮਕਾਨ ਦੀ ਹੈ, ਭਾਵੇਂ ਹੋਰ ਸੁੱਖ ਸਾਧਨਾਂ ਦੀ ਹੈ ਜਾਂ ਮਾਣ ਪਦਵੀਆਂ ਦੀ ਹੈ, ਜੇ ਇਹ ਸਿਲਸਿਲਾ ਨਹੀਂ ਰੁਕਦਾ, ਇਹਦੇ ਵਿੱਚ ਕਿਤੇ ਸੀਮਾ ਨਹੀਂ ਆਉਂਦੀ, ਤਾਂ ਅੰਦਰ ਦੀ ਬੇਚੈਨੀ ਵੀ ਨਹੀਂ ਮੁੱਕਣੀ। ਉਹਦੇ ਕਾਰਨ ਵੀ ਅੱਜ ਬਿਆਨ ਕੀਤੇ ਹੈ ਮਹਾਰਾਜ ਨੇ ਪ੍ਰਮਾਣ ਦੇ ਕੇ। ਕਹਿੰਦੇ ਦੇਖੋ ਤੁਸੀਂ ਭਾਈ, ਜਦੋਂ ਤੁਹਾਡੀ ਮੰਗ ਪੂਰੀ ਹੋ ਜਾਂਦੀ ਹੈ, ਚੀਜ਼ ਮਿਲ ਗਈ, ਤੁਹਾਡੀ ਲੋੜ ਤੋਂ ਵੀ ਵੱਧ ਤੁਹਾਨੂੰ ਮਿਲ ਗਈ, ਕੀ ਉਹ ਸਦੀਵੀ ਤੌਰ 'ਤੇ ਤੁਹਾਡੇ ਅੰਦਰ ਸੰਤੁਸ਼ਟੀ ਵਾਲੀ, ਸਹਿਜ ਵਾਲੀ ਅਵਸਥਾ ਬਣਾ ਕੇ ਰੱਖਦੀ ਹੈ? ਨਾਲ ਹੀ ਖੁਸ਼ ਜਾਣ ਦਾ ਡਰ। ਮੈਂ ਬੇਨਤੀ ਕਰਿਆ ਕਰਦਾ ਬਹੁਤ ਵਾਰੀ, ਇਹ ਕੌੜਾ ਸੱਚ ਕਿ ਪੁੱਤਰ ਆ ਗਿਆ, ਧੀ ਆ ਗਈ, ਔਲਾਦ ਆ ਗਈ, ਜਿਹੜੀ ਸੁੱਖਣਾ ਸੁੱਖ ਸੁੱਖ ਕੇ ਮੰਗੀ, ਅਤੇ ਦੂਜਿਆਂ ਨੂੰ ਕਹਿੰਦੇ ਹਾਂ ਜੀ ਮਹਾਰਾਜ ਦਾ ਸ਼ੁਕਰਾਨਾ ਕਰਨ ਵਾਸਤੇ ਅਖੰਡ ਪਾਠ ਰਖਾਇਆ ਜੀ, ਸਾਸੰਗ ਕੇ ਸਾਰੇ ਆਇਓ, ਦਿਖਾਉਣ ਦਾ ਚਾਓ ਹੈ। ਪਰ ਮਾਂ ਨੂੰ ਇਸ ਗੱਲ ਦਾ ਵੀ ਫਿਕਰ ਹੈ ਕਿ ਦੇਖਣ ਵਾਲਿਆਂ ਦੀ ਕਿਤੇ ਨਜ਼ਰ ਹੀ ਨਾ ਲੱਗ ਜਾਏ ਸਾਡੇ ਨਿਆਣੇ ਨੂੰ, ਅਤੇ ਉਹਦੇ ਕਾਲਾ ਟਿੱਕਾ ਲਾ ਦਿਉ, ਕਾਲਾ ਧਾਗਾ ਬੰਨ ਦਿਉ। ਮਕਾਨ ਬਣਾਇਆ ਚਾਹੀਦਾ ਸੀਗਾ ਸਾਨੂੰ ਜੀ, ਵਧੀਆ ਕੋਠੀ ਚਾਹੀਦੀ ਹੈ, ਬਣਾ ਲਈ, ਕਰੋੜ ਡੇਢ, ਦੋ ਕਰੋੜ, 10 ਕਰੋੜ ਦੀ ਬਣਾ ਲਈ। ਹੁਣ ਫਿਰ ਆਖਿਆ ਜੀ ਅਸੀਂ ਗ੍ਰਹਿ ਪ੍ਰਵੇਸ਼ ਕਰਨਾ ਹੈ, ਆਇਓ ਸਾਰੇ ਜਾਣੇ, ਸ਼ੁਕਰਾਨੇ ਦਾ ਸਮਾਗਮ ਰੱਖਿਆ ਹੈ, ਅਤੇ ਬਾਹਰ ਕਾਲੀ ਤੌੜੀ ਲਾਤੀ, ਲਾਲ ਜੀਭ ਵਾਲੀ, 10 ਰੁਪਏ ਦੀ ਲਿਆ ਕੇ ਕਾਹਦੇ ਲਈ? ਕਿਤੇ ਦੇਖਣ ਵਾਲਿਆਂ ਦੀ ਨਜ਼ਰ ਨਾ ਲੱਗ ਜਾਵੇ। ਸੁੱਖ ਕਿੱਥੇ ਹੈ ਭਲਿਓ? ਟਿਕਾਓ ਕਿੱਥੇ ਹੈ? ਅੰਦਰ ਆਨੰਦ ਸਦੀਵੀ ਵਾਲੀ ਅਵਸਥਾ ਕਿੱਥੇ ਹੈ? ਨਹੀਂ ਨਾ। ਇਸ ਕਰਕੇ ਕਬੀਰ ਜੀ ਕਹਿੰਦੇ ਮੇਰੇ ਕੋਲ ਬੈਠੋ, ਗੁਰੂ ਕੇ ਕਹਾਉਣ ਵਾਲਿਓ, ਆਓ ਤੁਹਾਡੀ ਇਸ ਚੰਚਲ ਬਿਰਤੀ ਨੂੰ, ਕਦੀ ਖੁਸ ਜਾਣ ਦਾ ਡਰ, ਕਦੀ ਪ੍ਰਾਪਤ ਹੋਣ ਦੇ ਲਾਲਚ ਦੀ ਭੁੱਖ, ਗਰਜ਼ਾਂ, ਇਹ ਜਿਹੜਿਆ ਤੁਹਾਨੂੰ ਦਿਨੇ ਰਾਤ ਤੁਹਾਡੇ ਅੰਦਰ ਕੜਮਸ ਪਾਇਆ ਹੋਇਆ ਨਾ, ਟਿਕਾਓ ਨਹੀਂ ਹੈ। ਉਸ ਟਿਕਾਓ ਦੀ ਗੱਲ ਮੇਰੇ ਤੁਹਾਨੂੰ ਸਮਝਾਵਾਂ, ਮੈਨੂੰ ਸਮਝ ਆ ਗਈ ਕਬੀਰ ਜੀ ਕਹਿੰਦੇ। ਹੁਣ ਮੈਨੂੰ ਪਤਾ ਲੱਗਿਆ ਕਿ ਇਹ ਮੰਗਾਂ ਦਾ ਸਿਲਸਿਲਾ ਤਾਂ ਮੁੱਕਣਾ ਨਹੀਂ, ਮੇਰੀ ਲੋੜ ਤੋਂ ਵੱਧ ਵੀ ਮਿਲ ਜਾਣ, ਇਹਨਾਂ ਦਾ ਸਿਲਸਿਲਾ ਮੁੱਕਣਾ ਨਹੀਂ, ਮੈਂ ਮੁੱਕ ਜਾਣਾ ਹੈ, ਮੇਰੇ ਸਰੀਰ ਨੇ ਮੁੱਕ ਜਾਣਾ ਹੈ, ਜਿਹਦੇ ਵਾਸਤੇ ਮੰਗਿਆ ਉਹਨਾਂ ਨੇ ਮੁੱਕ ਜਾਣਾ ਹੈ, ਨਾ ਪਰਿਵਾਰ ਦਾ ਮੈਂ ਰਹਿਣਾ, ਨਾ ਮੇਰੇ ਪਰਿਵਾਰ ਨੇ ਮੇਰਾ ਰਹਿਣਾ, ਇਹ ਮੈਂ ਮੇਰੀ ਨੇ ਖੁਸ ਜਾਣਾ। ਅਤੇ ਫਿਰ ਜੇ ਇਹ ਮੰਗਾਂ ਦਾ ਸਿਲਸਿਲਾ ਨਹੀਂ ਮੁੱਕਣਾ, ਕੋਈ ਮੰਗ ਐਸੀ ਵੀ ਹੈ ਜਿਹੜੀ ਮੇਰੇ ਅੰਦਰ ਦਾ ਇਹ ਰੌਲਾ ਗੌਲਾ, ਮੇਰੇ ਅੰਦਰ ਦੀ ਬੇਚੈਨੀ ਅਸ਼ਾਂਤੀ ਦੂਰ ਕਰ ਦੇ, ਮੇਰੇ ਅੰਦਰ ਦਾ ਡਰ ਸਹਿਮ ਦੂਰ ਕਰ ਦੇ, ਉਹ ਖੁਸ਼ ਜਾਣ ਦਾ ਡਰ ਮਾਇਆ ਗਈ ਤਾਂ ਰੋਵਨ ਲਗਤ ਹੈ, ਉਹ ਰੋਵਨ ਲਗਤ ਹੈ ਵਾਲਾ ਜਿਹੜਾ ਮੇਰੇ ਅੰਦਰ ਦਾ ਸੁਭਾਅ ਬਣਿਆ, ਮੇਰੀ ਮਨੋਵਸਥਾ, ਉਹ ਤੋਂ ਮੈਂ ਬਚ ਸਕਾਂ? ਕਬੀਰ ਜੀ ਕਹਿੰਦੇ ਬਿਲਕੁਲ ਹੋ ਸਕਦਾ ਹੈ, ਬਿਲਕੁਲ ਹੋ ਸਕਦਾ ਹੈ। ਪਰ ਤੁਹਾਡੇ ਅੰਦਰ ਜੇ ਗੁਰੂ ਦੇ ਸ਼ਬਦ ਦੀ ਸੰਗਤ ਰਾਹੀਂ ਮਹਾਰਾਜ ਕਹਿੰਦੇ ਅਗਿਆਨ ਨੂੰ ਗਿਆਨ ਵਿੱਚ ਬਦਲਣ ਦਾ ਚਾਓ ਪੈਦਾ ਹੋ ਜਾਏ, ਫਿਰ ਇੱਕ ਦਿਨ ਆਏਗਾ ਜਿਹੜਾ ਕਬੀਰ ਜੀ ਕਹਿੰਦੇ ਮੇਰੇ ਜੀਵਨ ਵਿੱਚ ਆ ਗਿਆ, ਕਿਹਾ ਮੰਗੋ ਕਿਛ ਥਿਰ ਨਾ ਰਹਾਈ। ਹੁਣ ਮੈਨੂੰ ਸਮਝ ਆ ਗਈ ਹੈ ਗੁਰੂ ਦੇ ਉਪਦੇਸ਼ ਰਾਹੀਂ ਗੁਰੂ ਕੋਲ ਬੈਠਦਿਆਂ ਕਿ ਗੁਰੂ ਦਾ ਸ਼ਬਦ ਕੇਵਲ ਪੂਜਣ ਵਾਸਤੇ ਹੀ ਨਹੀਂ ਹੈ, ਕੇਵਲ ਮੱਥੇ ਟੇਕਣ ਵਾਸਤੇ ਹੀ ਨਹੀਂ ਹੈ,
ਕੇਵਲ ਇੱਥੇ ਆ ਕੇ ਭੇਟਾਵਾਂ ਅਰਪਿਤ ਕਰਨ ਵਾਸਤੇ ਹੀ ਨਹੀਂ ਹੈ, ਇਸ ਦਾ ਧਾਰਨੀ ਬਣਨ ਦੀ ਵੀ ਲੋੜ, ਇਸ ਨੂੰ ਕਮਾਉਣ ਦੀ ਵੀ ਲੋੜ ਹੈ। ਇਸੇ ਕਰਕੇ ਮੈਂ ਬੇਨਤੀ ਕਰਿਆ ਕਰਦਾ, ਸਾਨੂੰ ਗੁਰੂ ਦੇਵ ਨੇ, ਸਾਡੇ ਪੁਰਖਿਆਂ ਨੇ ਸਾਨੂੰ ਅਰਦਾਸ ਕਰਨ ਦੀ ਜਾਚ ਸਿਖਾਈ, ਜਿਹੜੀ ਅਰਦਾਸ ਸਾਡੀ ਝੋਲੀ ਪਾਈ ਉਹਦੇ ਵਿੱਚ ਇਹ ਆਖਿਆ, ਰੋਜ਼ ਆਖਿਆ ਕਰੋ, ਜਿਨ੍ਹਾਂ ਨੇ ਨਾਮ ਜਪਿਆ ਵੰਡ ਛਕਿਆ ਦੇਗ ਚਲਾਈ ਤੇਗ ਵਾਹੀ, ਆ ਸ਼ਹੀਦਾਂ ਦੀ ਗੱਲ ਗੁਰੂ ਸਵਾਰੇ ਸਿੰਘ ਸਾਹਿਬ ਭਾਈ ਸਾਹਿਬ ਕਰ ਰਹੇ ਸੀਗੇ ਕਿ ਆ ਰਿਹਾ ਹਰ ਸਾਲ ਦੀ ਤਰ੍ਹਾਂ ਸ਼ਹੀਦੀ ਦਿਵਸ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਦਾ। ਦੋਨੋਂ ਹੀ ਸਕੇ ਭਰਾ ਨੇ, ਤਿੰਨ ਨੇ ਭਰਾ, ਪ੍ਰਿਥੀ ਚੰਦ, ਬਾਬਾ ਮਹਾਂਦੇਵ ਅਤੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ, ਤਿੰਨੋਂ ਹੀ ਗੁਰੂ ਰਾਮਦਾਸ ਸਾਹਿਬ ਦੇ ਪੁੱਤਰ ਨੇ, ਪਰ ਤਿੰਨਾਂ ਦੀਆਂ ਬਿਰਤੀਆਂ ਵਿੱਚ ਜ਼ਮੀਨ ਅਸਮਾਨ ਦਾ ਫਰਕ। ਪ੍ਰਿਥੀ ਚੰਦ ਦੀ ਬਿਰਤੀ ਕਦੀ ਵੀ ਮੈਂ ਦੀ ਖੁਦਗਰਜ਼ੀ ਵਿੱਚੋਂ, ਲੋਭ ਲਾਲਚ ਦੀ ਖੁਦਗਰਜ਼ੀ ਵਿੱਚੋਂ ਨਹੀਂ ਨਿਕਲ ਸਕੀ। ਉਹਨੂੰ ਇੱਥੇ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਦੀ ਜੋਤ ਨਾਲ ਪ੍ਰਕਾਸ਼ੇ ਹੋਏ, ਉਹਨਾਂ ਦਾ ਬਖਸ਼ਿਆ ਉਪਦੇਸ਼ ਉਹ ਮਹੱਤਵਪੂਰਨ ਨਹੀਂ ਲੱਗਿਆ, ਉਸ ਉਪਦੇਸ਼ ਦੇ ਕਰਕੇ ਜਿਹੜੀ ਮਾਨਤਾ ਪੂਜਾ ਹੋ ਰਹੀ ਹੈ, ਇੱਥੇ ਆ ਗੋਲਕਾਂ ਇੱਥੇ ਧੰਨ ਪਦਾਰਥ ਆ ਰਹੇ ਨੇ, ਉਹਦੀ ਸੁਰਤੀ ਬਿਰਤੀ ਉੱਥੇ ਖੜੀ ਹੈ। ਮੈਂ ਇਹਦਾ ਮਾਲਕ ਕਿਵੇਂ ਹੋ ਜਾਵਾਂ, ਇਹ ਗੋਲਕਾਂ ਮੇਰੇ ਵੱਸ ਕਿਵੇਂ ਹੋ ਜਾਣ, ਇਹ ਜਿੱਥੇ ਮੇਰਾ ਪਿਤਾ ਬੈਠਾ ਗੁਰੂ ਰਾਮਦਾਸ, ਇਸ 'ਤੇ ਮੈਂ ਕਾਬਜ਼ ਕਿਵੇਂ ਹੋ ਜਾਵਾਂ। ਇਸ ਬਿਰਤੀ ਦੇ ਵਿੱਚ ਹੀ ਪ੍ਰਿਥੀ ਚੰਦ ਜੀ ਰਿਹਾ, ਅਤੇ ਇਸ ਬਿਰਤੀ ਦੇ ਕਰਕੇ ਹੋਇਆ ਕਿ ਰਿਸ਼ਤਿਆਂ ਦੀ ਸੁਚਮਤਾ ਵੀ ਗੁਆਚ ਗਈ ਹੈ। ਉਹਨੂੰ ਗੁਰਦੇਵ ਪਿਤਾ ਗੁਰੂ ਨਾਨਕ ਪਾਤਸ਼ਾਹ ਦੀ ਜੋਤ ਨਾਲ ਪ੍ਰਕਾਸ਼ੇ ਹੋਏ ਗੁਰੂ ਲੱਗਦੇ ਹੀ ਨਹੀਂ ਪਏ, ਉਹਨੂੰ ਗੁਰਤਾ ਗੱਦੀ ਨਜ਼ਰ ਆ ਰਹੀ ਹੈ, ਗੁਰੂ ਨਜ਼ਰ ਨਹੀਂ ਆ ਰਿਹਾ। ਉਹਨੂੰ ਇੱਥੇ ਮੱਥੇ ਟੇਕਦੇ ਅਤੇ ਭੇਟਾਵਾਂ ਚੜ੍ਹਾਉਂਦੇ, ਉਹਨਾਂ ਦੀਆਂ ਭੇਟਾਵਾਂ 'ਤੇ ਨਜ਼ਰ ਆ ਰਹੀਆਂ, ਗੁਰੂ ਦੇ ਸ਼ਬਦ ਦਾ ਧਨ ਜਿਹੜਾ, ਇਹ ਨਾਮ ਧਨ ਨਜ਼ਰ ਨਹੀਂ ਆ ਰਿਹਾ, ਪਰ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਹਜ਼ੂਰ ਨੂੰ ਆ ਗਿਆ। ਇਸੇ ਕਰਕੇ ਫਰਕ ਕਿੱਥੇ ਹੈ? ਗੁਰੂ ਅਰਜਨ ਪਾਤਸ਼ਾਹ ਕਹਿੰਦੇ ਕੁਝ ਨਹੀਂ, ਮੈਨੂੰ ਪਾਤਸ਼ਾਹ ਇਹ ਦੇ ਦਿਓ। ਕੀ ਦੇ ਦਿਓ ਜੀ? ਮੇਰਾ ਮਨ ਲੋਚੈ ਗੁਰਦਰਸ਼ਨ ਤਾਈਂ, ਬਿਲਪ ਕਰੇ ਚਾਤਰ ਕੀ ਨਿਆਈ, ਤ੍ਰਿਖਾ ਨਾ ਉਤਰੈ ਸ਼ਾਂਤ ਨਾ ਆਵੈ ਬਿਨ ਦਰਸ਼ਨ, ਸੰਤ ਪਿਆਰੇ ਜੀਓ ਹੋਂ ਕੋਲੀ ਜੀਓ, ਘੋਲ ਕਮਾਈ ਗੁਰਦਰਸ਼ਨ ਸੰਤ ਪਿਆਰੇ ਜੀ। ਪਾਤਸ਼ਾਹ ਮੈਨੂੰ ਆਪਣਾ ਦਰਸ਼ਨ ਬਖਸ਼ੀ ਰੱਖੋ। ਅਤੇ ਮੈਂ ਮਹਿਸੂਸ ਕਰਦਾ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਜਦੋਂ ਤੁਸੀਂ ਨਹੀਂ ਨਾ ਮਿਲਦੇ, ਮੇਰੀ ਸੁਰਤੀ, ਮੇਰਾ ਧਿਆਨ, ਮੇਰੀ ਮੱਤ ਤੁਹਾਡੇ ਵੱਲ ਨਹੀਂ ਰਹਿੰਦੀ, ਆਹ ਦੁਨੀਆਂ ਦਾ ਝਮੇਲਾ ਕਿਤੇ ਮੇਰੀ ਮੱਤ ਜਾਂਦਾ, ਮੈਨੂੰ ਲੱਗਦਾ ਕਲਯੁਗ ਵਾਪਰ ਗਿਆ, ਛਟਪਟਾ ਜਾਂਦਾ ਮੈਂ, ਬੇਚੈਨ ਹੋ ਜਾਂਦਾ, ਮੇਰੀਆਂ ਨੀਂਦਾਂ ਹਰਾਮ ਹੋ ਜਾਂਦੀਆਂ ਨੇ, ਮੇਰਾ ਸੁੱਖ ਗੁਆਚ ਜਾਂਦਾ। ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ। ਅਤੇ ਹੁਣ ਅੰਦਰੋਂ ਫਿਰ ਪੁਕਾਰ ਉੱਠਦੀ ਹੈ, ਪਾਤਸ਼ਾਹ ਇਹ ਕਲਯੁਗ ਜਿਹੜਾ ਮੇਰੇ ਅੰਦਰ ਵਿਆਪ ਗਿਆ, ਇਹ ਤੂੰ ਛੁਟਕਾਰੇ ਲਈ ਹੁਣ ਕਦ ਮਿਲੀ ਹੈ? ਪ੍ਰਿਆ ਤੁਧ ਭਗਵੰਤਾ, ਮੋਹਿ ਰਹਿਣ ਨਾ ਵੀ ਆਵੈ, ਨੀਂਦ ਨਾ ਆਵੈ ਬਿਨ ਦੇਖੇ। ਆਹ ਫਰਕ ਪ੍ਰਿਥੀ ਚੰਦ ਦੇ ਵਿੱਚ ਅਤੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਵਿੱਚ ਆਹੀ ਫਰਕ ਹੈ। ਮਹਾਰਾਜ ਕਹਿੰਦੇ ਮੇਰੇ ਕੋਲ ਆਉਣ ਵਾਲੇ ਹੋ, ਮੈਂ ਇਹੀ ਤਾਂ ਚਾਹੁੰਦਾ ਕਿ ਤੁਹਾਨੂੰ ਵੀ ਇਸ ਗੱਲ ਦੀ ਸਮਝ ਆ ਸਕੇ ਕਿ ਤੁਸੀਂ ਪ੍ਰਿਥੀ ਚੰਦ ਦੀ ਬਿਰਤੀ ਵਿੱਚ ਜਿਉਂਦੇ ਰਹਿਣਾ, ਕਿ ਇਹ ਗੁਰੂ ਬਿਰਤੀ ਵਿੱਚ ਆਉਣ ਦੀ ਭੁੱਖ ਜਗਵਾਉਣੀ ਆਪਣੇ ਅੰਦਰ। ਕਬੀਰ ਜੀ ਅੱਜ ਇਹ ਕਹਿ ਰਹੇ, ਕਿਆ ਮੰਗੋ ਕਿਛ ਥਿਰ ਨਾ ਰਿਹਾਈ। ਹੁਣ ਮੈਨੂੰ ਸਮਝ ਆ ਗਈ ਕਿ ਇੱਥੇ ਕੁਝ ਵੀ ਐਸਾ ਨਹੀਂ
ਜਿਸ ਨੂੰ ਮੈਂ ਮੰਗਦਿਆਂ ਸਦਾ ਲਈ ਆਪਣਾ ਬਣਾ ਸਕਾਂ। ਨਾ ਮੈਂ ਇਹਨਾਂ ਦਾ ਸਦਾ ਲਈ ਬਣਨਾ, ਨਾ ਇਹਨਾਂ ਨੇ ਮੇਰੇ ਲਈ ਸਦਾ ਮੇਰੇ ਰਹਿਣਾ। ਭਾਵੇਂ ਉਹ ਮੇਰੇ ਪਰਿਵਾਰ ਦੇ ਜੀ ਨੇ, ਭਾਵੇਂ ਧਨ ਪਦਾਰਥ ਨੇ, ਭਾਵੇਂ ਮਾਣ ਪਦਵੀਆਂ ਨੇ, ਕੁਛ ਵੀ ਸਦਾ ਨਾਲ ਨਹੀਂ ਨਿਭਣਾ। ਮੇਰਾ ਸਰੀਰ ਜਿਹਨੂੰ ਮੈਂ ਸਭ ਤੋਂ ਵੱਧ ਲਗਾਓ ਪਿਆਰ ਕਰਦਾ, ਇਹਨੇ ਵੀ ਨਹੀਂ ਸਦਾ ਰਹਿਣਾ, ਇਹਨੇ ਵੀ ਕਿਸੇ ਦਿਨ ਬਿਨਸ ਜਾਣਾ ਹੈ। ਅਤੇ ਫਿਰ ਬਚਣਾ ਕੀ ਹੈ? ਮੈਨੂੰ ਜਦੋਂ ਇਹ ਗੱਲ ਗੁਰੂ ਸਾਹਿਬ ਰਾਹੀਂ ਕਿਤੇ ਸੁਣਨ ਨੂੰ ਮਿਲ ਜਾਏ ਨਾ, ਤਾਂ ਮੇਰੇ ਅੰਦਰ ਡਰ ਆਉਣ ਲੱਗ ਪੈਂਦਾ ਹੈ। ਮੈਨੂੰ ਲੱਗਦਾ, ਮੈਂ ਪਿਛਲੀ ਵਾਰੀ ਵੀ ਬੇਨਤੀ ਕੀਤੀ ਸੀ ਕਿ ਉਸ ਵੇਲੇ ਮੇਰੇ ਅੰਦਰ ਇਸ ਤਰ੍ਹਾਂ ਦੀ ਬਿਰਤੀ ਆਉਣ ਲੱਗ ਜਾਂਦੀ, ਅੱਜ ਹੁਕਮਨਾਮਾ ਬੜਾ ਸਖਤ ਆਇਆ ਜੀ, ਕਹਿੰਦੇ ਅੱਜ ਹੁਕਮ ਬੜਾ ਕਰੜਾ ਦਿੱਤਾ, ਮਰ ਇਹ ਜਗ ਮੀਤ ਨਾ ਦੇਖਿਓ ਕੋਈ। ਅਤੇ ਮੈਨੂੰ ਲੱਗਿਆ ਅੱਜ ਹੁਕਮਨਾਮਾ ਚੜ੍ਹਦੀ ਕਲਾ ਵਾਲਾ ਨਹੀਂ ਆਇਆ, ਇਹ ਮੇਰੀ ਮਨੋਬਿਰਤੀ ਹੈ। ਹਾਲਾਂਕਿ ਉਹ ਉਪਦੇਸ਼ ਜਿਹੜਾ ਬਖਸ਼ਿਆ ਉਹ ਮੈਨੂੰ ਝੰਜੋੜਨ ਵਾਸਤੇ, ਮੈਨੂੰ ਸੁਚੇਤ ਕਰਨ ਵਾਸਤੇ। ਗੁਰੂ ਪਿਆਰਿਓ, ਯਾਦ ਰੱਖੀਏ, ਜਦੋਂ ਵੀ ਕੋਈ ਮੌਤ ਸੰਬੰਧੀ, ਨਾਸ਼ਮਾਨਤਾ ਸੰਬੰਧੀ ਕੋਈ ਉਪਦੇਸ਼ ਪੜ੍ਹਨ, ਸੁਣਨ, ਗਾਉਣ, ਵਿਚਾਰਨ ਦਾ ਮੌਕਾ ਬਣੇ, ਕਦੀ ਇਹ ਖਿਆਲ ਨਹੀਂ ਕਰੀਏ ਕਿ ਮਹਾਰਾਜ ਸਾਨੂੰ ਕਿਤੇ ਡਰਾਉਣਾ ਚਾਹੁੰਦੇ ਹੈ। ਮਹਾਰਾਜ ਇਸ ਤਰ੍ਹਾਂ ਦੀਆਂ ਮੌਤ ਦੀਆਂ ਗੱਲਾਂ ਕਰਕੇ ਸਾਨੂੰ ਭੈ ਭੀਤ ਕਰਨਾ ਚਾਹੁੰਦੇ? ਉਹ ਭਲੇ ਉਹ ਭੈ ਭੀਤ ਤਾਂ ਅਸੀਂ ਅੱਗੇ ਹੀ ਹਾਂ, ਡਰੇ ਤਾਂ ਅੱਗੇ ਹੀ ਹੋਇਆ ਅਸੀਂ। ਚਿੰਤਾ ਤੁਰਦੇ ਚਿੰਤਾਵਾਨ ਨੂੰ ਕੀ ਚਿੰਤਾ ਵਿੱਚ ਪਾਉਣਾ, ਡਰੇ ਹੋਏ ਨੂੰ ਕੀ ਡਰਾਉਣਾ? ਇਹ ਉਪਦੇਸ਼ ਦੇ ਭਲੇ ਉਹ ਇਸ ਕਰਕੇ ਹੈ ਕਿ ਸਾਡਾ ਡਰ ਸਾਡੇ ਅੰਦਰੋਂ ਮੁੱਕ ਜਾਵੇ। ਇਹ ਮੌਤ ਦਾ ਭੈ, ਕੁਝ ਖੁੱਸ ਜਾਣ ਦਾ ਭੈ ਜਿਹੜਾ ਸਾਨੂੰ ਡਰਾਉਂਦਾ ਨਾ, ਇਹ ਮੁੱਕ ਜਾਵੇ। ਜਿੰਨਾ ਚਿਰ ਸਵਾਸ ਨੇ, ਉਹਨਾਂ ਸਵਾਸਾਂ ਦੇ ਹੁੰਦਿਆਂ ਹੁੰਦਿਆਂ ਹੀ ਸਾਨੂੰ ਮੌਤ ਦਾ ਸੱਚ ਸਮਝ ਆ ਜਾਵੇ, ਤਾਂ ਕਿ ਜਦੋਂ ਉਹ ਪਲ ਆਵੇ ਅਸੀਂ ਪਛਤਾਵੇ ਦੇ ਵਿੱਚ, ਡਰ ਸਹਿਮ ਵਿੱਚ ਕਿ ਇਹ ਤਾਂ ਗਿਆ, ਹੁਣ ਕੀ ਬਣੇਗਾ, ਹੁਣ ਕੀ ਬਣੇਗਾ। ਔਰੰਗਜ਼ੇਬ ਇਹੀ ਕਹਿ ਰਿਹਾ ਨਾ ਆਪਣੀ ਵਸੀਅਤ ਵਿੱਚ, ਆਇਆ ਸੀ ਖਾਲੀ ਹੱਥੀਂ, ਮੈਂ ਜਾ ਰਿਹਾ ਹਾਂ ਅਤੇ ਗੁਨਾਹਾਂ ਦੀ ਪੰਡ ਦਾ ਭਾਰ ਲੈ ਕੇ ਜਾ ਰਿਹਾ ਇੱਥੋਂ। ਮੈਨੂੰ ਨਹੀਂ ਪਤਾ ਕਿ ਦੋਜ਼ਖ ਵਿੱਚ ਵੀ ਮੈਨੂੰ ਥਾਂ ਮਿਲੇਗੀ ਕਿ ਨਹੀਂ ਮਿਲੇਗਾ, ਮੇਰਾ ਕੀ ਲੇਖਾ ਹੋਵੇਗਾ ਅੱਲਾਹ ਤਾਲਾ ਦੇ ਘਰ ਵਿੱਚ। ਇਹ ਪਛਤਾਵਾ, ਇਹ ਡਰ ਅਖੀਰ ਤੱਕ ਰਿਹਾ। 90 ਸਾਲ ਤੋਂ ਉੱਪਰ ਦੀ ਉਮਰ ਤੱਕ ਉਹ ਰਾਜ ਭਾਗ ਨੂੰ ਪ੍ਰਾਪਤ ਕਰਨ ਖੁਸ਼ ਨਾ ਜਾਣਦੇ, ਡਰ ਵਿੱਚ ਹੀ ਚੱਲਦਾ ਰਿਹਾ। ਭਰਾ ਵੀ ਮਾਰੇ, ਪਿਓ ਵੀ ਕੈਦ ਕੀਤਾ, ਹੋਰ ਵੀ ਬੜਾ ਕੁਛ ਅਣਸੁਖਾਵਾਂ ਕੀਤਾ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਹਜ਼ੂਰ ਵਰਗੇ ਰੱਬ ਰੂਪ ਬ੍ਰਹਮ ਗਿਆਨੀ ਨੂੰ ਇੱਥੇ ਸ਼ਹੀਦ ਕੀਤਾ, ਉਹਨਾਂ ਦੇ ਸਿੱਖਾਂ ਨੂੰ ਸ਼ਹੀਦ ਕੀਤਾ। ਜਹਾਂਗੀਰ ਵੀ ਉਸੇ ਬਿਰਤੀ 'ਚ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਸ਼ਹੀਦ ਕਰਦਾ। ਪਰ ਜਿਨ੍ਹਾਂ ਨੂੰ ਸ਼ਹੀਦ ਕੀਤਾ ਜਾਂਦਾ ਉਹ ਤਾਂ ਆਨੰਦ ਵਿੱਚ ਨੇ, ਉਹ ਤਾਂ ਮਸਤੀ ਵਿੱਚ ਨੇ, ਅਤੇ ਜਿਹੜਾ ਸ਼ਹੀਦ ਕਰਨ ਦਾ ਹੁਕਮ ਦਿੰਦਾ ਉਹ ਰੋ ਕੁਰਲਾ ਰਿਹਾ, ਉਹ ਡਰ ਵਿੱਚ ਹੈ, ਪਛਤਾਵੇ 'ਚ ਹੈ। ਬਸ ਮਹਾਰਾਜ ਕਹਿੰਦੇ ਮੈਂ ਤੁਹਾਨੂੰ ਆਹ ਫਰਕ ਹੀ ਸਮਝਾਉਣਾ ਚਾਹੁੰਦਾ। ਅਗਿਆਨੀ ਨੇ ਸਦਾ ਡਰ ਕੇ ਜਿਉਣਾ ਹੈ, ਅਤੇ ਗਿਆਨਵਾਨ ਨੇ ਨਿਡਰ ਹੋ ਕੇ, ਨਿਰਭੈ ਹੋ ਕੇ ਆਨੰਦ ਵਿੱਚ, ਸਹਿਜ ਵਿੱਚ ਜਿਉਣਾ। ਭਾਵੇਂ ਉਹ ਰਾਮ ਹੋਵੇ ਅਤੇ ਭਾਵੇਂ ਰਾਵਣ ਹੋਵੇ, ਚਲੇ ਸਾਰਿਆਂ ਨੇ ਜਾਣਾ। ਪੜ੍ਹਦੇ ਹਾਂ ਨਾ ਇੱਥੇ ਲਿਖਿਆ ਹੋਇਆ, ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਿਵਾਰ।
ਜਿਨ੍ਹਾਂ ਕੋਲ ਬਹੁਤ ਕੁਛ ਸੀ, ਅੱਜ ਮਿਸਾਲ ਉਹਨਾਂ ਦੀ ਦਿੱਤੀ ਹੈ ਕਬੀਰ ਜੀ ਨੇ, ਚਲੇ ਗਏ ਅਤੇ ਖੋਹਾ ਖਿੰਜੀ ਵਿੱਚ ਹੀ ਗਏ। ਉਹਨੂੰ ਕਿਉਂ ਮਿਲ ਗਈ ਸੀ ਤਾਂ ਮੈਨੂੰ ਕਿਉਂ ਨਹੀਂ ਮਿਲੀ, ਇਸੇ ਗੱਲ ਦੇ ਵਿੱਚ ਹੀ ਲੜਾਈ ਪਾ ਲਈ। ਰਮਾਇਣ ਹੋਰ ਕੀ ਹੈ, ਇਹੀ ਹੈ ਨਾ ਜੀ। ਸੀਤਾ ਸਵੰਬਰ ਦੇ ਵਿੱਚ ਰਾਵਣ ਧਨੁਸ਼ ਤੋੜਨ ਵਾਸਤੇ ਗਿਆ, ਕਹਾਣੀ ਚਲੋ ਤਾਂ ਲੰਬੀ ਚੌੜੀ ਮੈਂ ਉੱਧਰ ਨਹੀਂ ਜਾਂਦਾ, ਮੈਂ ਤਾਂ ਸਿਰਫ ਜੋ ਅੱਜ ਉਪਦੇਸ਼ ਦੇ ਰਹੇ ਨੇ। ਮਾਤਾ ਸੀਤਾ ਵਾਸਤੇ ਹੀ ਇਹ ਸਾਰਾ ਕੁਛ ਹੋਇਆ ਨਾ, ਉਹਨੂੰ ਨਹੀਂ ਮੈਨੂੰ ਨਹੀਂ ਮਿਲੀ, ਉਹਨੂੰ ਮਿਲ ਗਈ, ਅਤੇ ਮੈਂ ਵੀ ਹੁਣ ਫਿਰ ਮਜ਼ਾ ਚਖਾਵਾਂਗਾ ਇਸ ਗੱਲ ਦਾ। ਲਓ ਇਸ ਗੱਲ ਕਰਕੇ ਲੜਾਈ, ਅਤੇ ਉਸ ਲੜਾਈ 'ਚ ਨਿਕਲਿਆ ਕਿ ਕਬੀਰ ਜੀ ਕੀ ਕਹਿ ਰਹੇ ਨੇ, ਲੰਕਾ ਸਾ ਕੋਟ ਸਮੁੰਦ ਸੀ ਖਾਈ, ਤੇ ਰਾਵਣ ਘਰ ਖਬਰ ਨਾ ਪਾਈ। ਲੰਕਾ, ਸੋਨੇ ਦੀ ਲੰਕਾ ਕਹਿੰਦੇ, ਉਹਦੇ ਵਿੱਚ ਬਣਿਆ ਹੋਇਆ ਉਹਦਾ ਕਿਲਾ, ਦੱਸਦੇ ਨੇ ਕਿ ਅੱਜ ਵੀ ਉਹਦੇ ਖੰਡਰ ਵਗੈਰਾ ਕੁਛ ਹੈਗੇ, ਲੱਭਦੇ ਹੈ ਕੁਛ, ਕਈ ਗੱਲਾਂ ਕਰਦੇ ਹੈ, ਉਹਦੀ ਕਬਰ ਵੀ ਕਹਿੰਦੇ ਲੱਭੀ, ਹੋਰ ਵੀ ਕਈ ਕੁਛ ਗੱਲਾਂ ਕਰਦੇ ਹੈ। ਸਮੁੰਦਰ ਸੀ ਖਾਈ, ਉਸ ਕਿਲੇ ਦੇ ਵਿੱਚ ਕੋਈ ਆ ਕੇ ਹਮਲਾਵਰ ਬਣ ਕੇ ਮੇਰਾ ਕਿਲਾ ਨਾ ਢਾ ਦੇਵੇ, ਮੈਨੂੰ ਨੁਕਸਾਨ ਨਾ ਪਹੁੰਚਾ ਦੇਵੇ, ਮੇਰੇ ਪਰਿਵਾਰ ਦਾ ਕੋਈ ਨੁਕਸਾਨ ਨਾ ਹੋ ਜਾਏ, ਆਲੇ ਦੁਆਲੇ ਕਹਿੰਦੇ ਸਮੁੰਦਰ ਵਰਗੀ ਖਾਈ ਬਣਾ ਲਈ, ਇਹਨੂੰ ਟੱਪ ਕੇ ਇਸ ਕਿਲੇ ਦਾ। ਪਰ ਹੋਇਆ ਕੀ, ਮੌਤ ਤੋਂ ਬਚਣ ਵਾਸਤੇ ਮੌਤ ਦਾ ਡਰ ਅੰਦਰ ਇੰਨਾ ਸਤਾ ਰਿਹਾ ਕਿ ਇਹ ਤੋਂ ਬਚਣ ਲਈ ਇਹ ਵੀ ਕਰ ਲਵਾਂ, ਇਹ ਵੀ ਕਰ ਲਵਾਂ, ਇਹ ਵੀ ਕਰ ਲਵਾਂ, ਇੰਨੀ ਭਗਤੀ ਕੀਤੀ, ਇੰਨਾ ਕੁਛ ਕੀਤਾ। ਕਹਾਣੀ ਕਹਿੰਦੀ ਹੈ ਕਿ ਮੌਤ ਨੂੰ ਕਾਲ ਨੂੰ ਪਾਵੇ ਨਾਲ ਬੰਨ੍ਹ ਲਿਆ, ਭਈ ਹੁਣ ਮਾਰ ਕੇ ਦਿਖਾਓ ਮੈਨੂੰ ਕੋਈ। ਪਰ ਜਦੋਂ ਗਿਆ ਤੇ ਰਾਵਣ ਘਰ ਖਬਰ ਨਾ ਪਾਈ, ਕਿਸੇ ਨੇ ਸੁਨੇਹਾ ਨਹੀਂ ਭੇਜਿਆ, ਚੱਲ ਬਈ ਤੈਨੂੰ ਸੱਦਾ ਆ ਗਿਆ, ਤੇਰੇ ਜਾਣ ਦਾ ਸਮਾਂ ਆ ਗਿਆ। ਉਹ ਤਾਂ ਭੁਲੇਖੇ ਵਿੱਚ ਜੂ ਰਿਹਾ ਕਿ ਮੈਂ ਤਾਂ ਨਹੀਂ ਮਰਨਾ। ਇੱਦਾਂ ਹੀ ਸਾਨੂੰ ਵੀ ਭੁਲੇਖੇ ਪਏ ਹੋਏ ਨੇ, ਉਹ ਗੁਆਂਢੀਆਂ ਦੇ ਘਰ ਮਰ ਗਿਆ, ਆਹ ਮਰ ਗਿਆ, ਪਰ ਆਪਣੇ ਬਾਰੇ ਇਹ ਕਦੀ ਖਿਆਲ ਨਹੀਂ ਆਉਂਦਾ। ਕਹੋ ਕਬੀਰ ਸੁਣੋ ਮਨ ਮੇਰੇ, ਇਹੀ ਹਵਾਲ ਹੋਵੇਂਗੇ ਤੇਰੇ ਨਾਲ ਵੀ ਇਹੀ ਕੁਛ ਵਾਪਰਨਾ ਹੈ। ਜਿਹਦੂ ਤੂੰ ਮੈਂ ਕਰਕੇ ਖੋਹਾ ਖਿੰਜੀ ਵਿੱਚ ਨਿੰਦਿਆ ਚੁਗਲੀ ਦੇ ਵਿੱਚ ਪਿਆ, ਬੇਚੈਨ ਹੋ ਰਿਹਾ, ਦੂਜਿਆਂ ਨੂੰ ਬੇਚੈਨ ਕਰ ਰਿਹਾ, ਤੇਰੇ ਨਾਲ ਵੀ ਇਹੋ ਹੀ ਕੁਛ ਵਾਪਰਨਾ ਹੈ। ਨਾ ਇਹਨਾਂ ਮੰਗਾਂ ਦੇ ਇੱਛਾਵਾਂ ਦੇ ਕੜਮਾਸ ਵਿੱਚ ਹੀ ਸਮਾਂ ਬਤੀਤ ਕਰ, ਇਹ ਮੰਗਾਂ ਤੋਂ ਤੇਰਾ ਸਿਲਸਿਲਾ ਸ਼ੁਰੂ ਹੋਇਆ, ਹੁਣ ਕਿਤੇ ਨਾ ਕਿਤੇ ਗੁਰੂ ਕੋਲ ਬੈਠਦੇ ਹਾਂ ਭਲਿਆ, ਤੈਨੂੰ ਇਹ ਮੰਗ ਮੰਗਣ ਦਾ ਗਿਆਨ ਸੋਝੀ ਆ ਜਾਏ। ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕਹਿ ਦੁੱਖ, ਅੱਗੇ ਕੀ ਹੈ ਜੀ, ਦੇਹ ਨਾਮ ਕਾਹਦੇ ਲਈ, ਸੰਤੋਖੀ ਆ, ਮੈਨੂੰ ਸੰਤੋਖ ਆ ਜਾਏ ਕਿਤੇ, ਮੇਰੇ ਸ਼ਿਕਵੇ ਸ਼ੁਕਰਾਨੇ ਵਿੱਚ ਬਦਲ ਜਾਣ, ਅਤੇ ਉਹ ਸ਼ੁਕਰਾਨਾ ਦੋ ਘੜੀਆਂ ਦਾ ਹੀ ਨਾ ਹੋਵੇ, ਲੋਕਾਂ ਨੂੰ ਦਿਖਾਉਣ ਵਾਸਤੇ ਅਖੰਡ ਪਾਠ ਲੰਗਰ ਨਾ ਕਰਾਵਾਂ ਮੈਂ, ਨਾ ਉਹ ਸਦੀਵੀ ਸ਼ੁਕਰ ਦੀ ਬਿਰਤੀ ਮੇਰੇ ਅੰਦਰ ਉੱਠਦਿਆਂ ਬੈਠਦਿਆਂ ਸੌਂਦਿਆਂ ਜਾਗਦਿਆਂ, ਵਾਹਿਗੁਰੂ ਜੀ ਤੇਰਾ ਸ਼ੁਕਰ, ਤੇਰਾ ਸ਼ੁਕਰ, ਤੇਰਾ ਸ਼ੁਕਰ, ਕਹਿ ਲੈਣਾ ਆਸਾਨ ਹੈ। ਇਸ ਸ਼ੁਕਰਾਨੇ ਦੀ ਅਵਸਥਾ ਦਾ ਧਾਰਨੀ ਬਣਨਾ ਜਿਹੜਾ ਨਾ, ਮਹਾਰਾਜ ਕਹਿੰਦੇ ਹਰਕ ਦੇ ਹਿੱਸੇ ਨਹੀਂ ਆਉਂਦਾ। ਇਸੇ ਕਰਕੇ ਨਾ ਡਰ ਮੁੱਕਦਾ, ਨਾ ਲਾਲਚ ਮੁੱਕਦਾ, ਅਤੇ ਨਾ ਹੀ ਉਸ ਡਰ ਵਿੱਚੋਂ ਪੈਦਾ ਹੋਈ ਬੇਚੈਨੀ ਅਸ਼ਾਂਤੀ ਮੁੱਕਦੀ ਹੈ। ਰੋਣੇ ਧੋਣੇ ਵਿੱਚ ਲੰਘਦਾ ਪਿਆ ਜੀਵਨ, ਮਹਾਰਾਜ ਕਹਿੰਦੇ ਸਭ ਮੈਨੂੰ ਇੱਥੇ ਰੋਂਦੇ ਧੋਂਦੇ ਹੀ ਨਜ਼ਰ ਆਉਂਦੇ ਹੈ, ਪਰ ਸਾਹਿਬ ਕਹਿੰਦੇ ਬਚਿਆ ਜਾ ਸਕਦਾ ਇਸ ਤੋਂ।
ਇਸ ਰੋਣੇ ਧੋਣੇ ਨੂੰ ਇਹਨਾਂ ਸ਼ਿਕਵਿਆਂ ਨੂੰ ਸ਼ੁਕਰਾਨੇ ਵਿੱਚ ਬਦਲਿਆ ਜਾ ਸਕਦਾ। ਕਿਵੇਂ? ਕਬੀਰ ਜੀ ਕਹਿੰਦੇ ਕਿਆ ਮੰਗੋ ਚਾਹ 'ਚ ਸਿੱਖੋ, ਮੰਗਦਿਆਂ ਮੰਗਦਿਆਂ ਕਿਆ ਮੰਗੋ ਕਿਛ ਥਿਰ ਨਾ ਰਹਾਈ। ਮੰਗ ਵੀ ਲਿਆ, ਮੰਗਣ ਤੋਂ ਬਾਅਦ ਇਹ ਸਾਰਾ ਕੁਛ ਸ਼ੁਕਰਾਨੇ ਵਾਲਾ ਸਤਸੰਗ ਵੀ ਕਰ ਲਿਆ, ਪਰ ਨਾਲ ਇਹ ਵੀ ਚੇਤਾ ਰੱਖਣਾ ਆ ਜਾਏ ਕਿਤੇ ਕਿ ਜੋ ਕੁਛ ਮਿਲਿਆ ਇਹ ਸਦੀਵੀ ਨਹੀਂ ਹੈ, ਇਹ ਮੁੱਕ ਵੀ ਸਕਦਾ। ਪਰ ਜਦੋਂ ਮੁੱਕੇ ਉਸ ਵੇਲੇ ਫਿਰ ਮਾਇਆ ਗਈ ਤਾਂ ਰੋਵਨ ਲਗਤ ਹੈ। ਇਹ ਰੋਣੇ ਧੋਣੇ ਨਾ ਆਉਣ, ਗਿਲੇ ਸ਼ਿਕਵੇ ਨਾ ਆਉਣ, ਸਹਿਜ ਬਣਿਆ ਰਹੇ, ਟਿਕਾਓ ਬਣਿਆ ਰਹੇ। ਜੇ ਭੁੱਖ ਦੇ ਤਾਂ ਇੱਥੇ ਹੀ ਰਾਜਾ, ਦੁੱਖ ਵਿੱਚ ਸੁਖ ਮਨਾਈ। ਬਾਦਸ਼ਾਹ ਜਿੱਥੇ ਵੀ ਰੱਖੋ, ਜਿਸ ਹਾਲਤ ਵਿੱਚ ਵੀ ਰੱਖੋ, ਤੁਹਾਡਾ ਸ਼ੁਕਰ ਕਰਨਾ ਨਾ ਭੁੱਲੇ। ਤੁਹਾਡਾ ਹੁਕਮ, ਤੁਹਾਡੀ ਰਜ਼ਾ ਮੈਨੂੰ ਲੱਗੇ ਚੰਗੀ। ਭਈ ਇਹ ਤੁਹਾਡੇ ਹੁਕਮ 'ਚ ਹੋਇਆ ਅਤੇ ਜੋ ਤੁਹਾਡੇ ਹੁਕਮ 'ਚ ਹੋਇਆ ਉਹ ਗਲਤ ਨਹੀਂ ਹੈ। ਕੁਝ ਵੀ ਨਾ ਰਹੇ ਕੋਲ ਤਾਂ ਵੀ ਸੱਚੇ ਪਾਤਸ਼ਾਹ ਤੇਰਾ ਕੀਆ ਮਿੱਠਾ ਲਾਗੈ ਦੀ ਅਵਸਥਾ ਬਣੀ ਰਹੇ, ਭਾਵੇਂ ਇਹ ਗੁਰਤਾ ਗੱਦੀ ਹੋਵੇ ਅਤੇ ਭਾਵੇਂ ਤੱਤੀ ਤਵੀ ਹੋਵੇ, ਉੱਥੇ ਵੀ ਤੇਰਾ ਕੀਆ ਮਿੱਠਾ ਲਾਗੈ, ਉੱਥੇ ਵੀ ਤੇਰਾ ਕੀਆ ਮਿੱਠਾ ਲਾਗੈ। ਮਹਾਰਾਜ ਸਾਨੂੰ ਆਹ ਸਮਝਾਉਣਾ ਚਾਹੁੰਦੇ ਹੈ। ਨਹੀਂ ਤਾਂ ਮਹਾਰਾਜ ਕਹਿੰਦੇ ਦੇਖੋ 1 ਲੱਖ ਪੂਤ 1.25 ਲੱਖ ਨਾਤੀ ਤੇ ਰਾਵਣ ਘਰ ਦੀਆ ਨਾ ਬਾਤੀ। ਕਹਿੰਦੇ 1 ਲੱਖ ਪੁੱਤਰ ਅਤੇ ਅੱਗੋਂ 1.25 ਲੱਖ ਪੋਤੇ ਪੋਤੀਆਂ ਨਾਤੀਆਂ, ਅੱਗੋਂ ਲੰਬਾ ਚੌੜਾ ਪਰਿਵਾਰ। ਮਹਾਰਾਜ ਕਹਿੰਦੇ ਤੁਹਾਡੀ ਵੀ ਤੀਜੀ ਚੌਥੀ ਪੀੜ੍ਹੀ ਚੱਲਦੀ ਹੋਣੀ, ਕੋਈ ਦਾਦਾ ਬਣ ਗਿਆ, ਕੋਈ ਨਾਨਾ ਬਣ ਗਿਆ, ਨਾਨੀ ਬਣ ਗਈ, ਪੜਨਾਨੀ ਬਣ ਗਈ, ਬਣ ਗਏ ਨਾ, ਤੁਹਾਡਾ ਵੀ ਲੰਬਾ ਚੌੜਾ ਪਰਿਵਾਰ। ਪਰ ਇਹ ਤਾਂ ਸੱਚ ਹੈ ਨਾ ਵੀ ਪਰਿਵਾਰ ਜਿੰਨਾ ਮਰਜ਼ੀ ਹੋਵੇ, ਨਾ ਤੁਸੀਂ ਰਹਿਣਾ ਨਾ ਪਰਿਵਾਰ ਨੇ ਰਹਿਣਾ। ਰਿਸ਼ਤੇ ਬਣਾ ਲਓ, ਰਿਸ਼ਤੇ ਵਾਹਿਗੁਰੂ ਜੀ ਨੇ ਬਣਾਏ, ਕੁਝ ਵੀ ਗਲਤ ਨਹੀਂ ਹੈ ਇਹਦੇ ਵਿੱਚ। ਮਾਏ ਬਾਪ ਪੂਤ ਸਭ ਹਰ ਕੇ ਕੀਏ, ਸਭਨਾ ਕੋ ਸੰਬੰਧ ਹਰ ਕਰ ਦੀਏ, ਕੁਝ ਵੀ ਗਲਤ ਨਹੀਂ। ਗਲਤ ਕੀ ਹੈ ਜੀ? ਜਦੋਂ ਇਹਨਾਂ ਦੇ ਅੰਨੇ ਮੋਹ ਵਿੱਚ ਪੈ ਕੇ ਬੇਸੰਜਮੇ ਹੋ ਕੇ, ਫਿਰ ਮਹਾਰਾਜ ਕਹਿੰਦੇ ਤੁਸੀਂ ਜਦੋਂ ਪੁੱਠੇ ਕੰਮ ਕਰਦੇ ਹੋ ਨਾ, ਖੋਹਾ ਖਿੰਜੀ ਵਾਲੀ ਬਿਰਤੀ ਵਿੱਚ, ਈਰਖਾ ਦੀ ਬਿਰਤੀ 'ਚ ਪੈ ਕੇ ਤੁਸੀਂ ਸੰਸਾਰਕ ਬਿਰਤੀ ਵਿੱਚ ਜਿਉਂਦੇ ਹੋ, ਪਰਮਾਰਥਕ ਬਿਰਤੀ ਸ਼ਬਦ ਦੇ ਪ੍ਰਭਾਵ ਵਾਲੀ ਬਿਰਤੀ ਵਿੱਚ ਨਹੀਂ ਜਿਉਂਦੇ, ਤਾਂ ਮਹਾਰਾਜ ਕਹਿੰਦੇ ਗਲਤ ਹੋ ਜਾਂਦਾ ਹੈ। ਰਿਸ਼ਤੇ ਗੁਰੂ ਨੇ ਬਣਾਏ, ਵਾਹਿਗੁਰੂ ਨੇ ਬਣਾਏ, ਕੁਝ ਵੀ ਗਲਤ ਨਹੀਂ। ਗਲਤ ਕੀ ਹੈ? ਜਦੋਂ ਮਹਾਰਾਜ ਕਹਿੰਦੇ ਇਹ ਮੈਂ ਮੇਰਾ ਵਿੱਚ ਪੈਨੇ ਹੋ ਤੇ ਰਾਵਣ ਘਰ ਦੀਆ ਨਾ ਬਾਤੀ, ਉੱਥੇ ਫਿਰ ਦੀਵਾ ਜਗਾਉਣ ਵਾਲਾ ਵੀ ਕੋਈ ਨਾ ਬਚਿਆ, ਬੱਤੀ ਜਗਾਉਣ ਵਾਲਾ ਵੀ ਕੋਈ ਨਾ ਬਚਿਆ। ਚੰਦ ਸੂਰਜ ਜਾ ਕੇ ਤਪਤ ਰਸੋਈ, ਬੈਸੰਤਰ ਜਾ ਕੇ ਕੱਪੜੇ ਧੋਈ। ਹੁਣ ਚੰਦ ਸੂਰਜ ਜਾ ਕੇ ਤਪਤ ਰਸੋਈ, ਜਿਹਦੀ ਰਸੋਈ ਪਕਾਉਂਦੇ ਨੇ ਚੰਦ ਸੂਰਜ, ਇਹਨੂੰ ਸਮਝ ਲਏ ਪ੍ਰਤੀਕ ਹੈ ਇੱਕ। ਚੰਦ ਰਾਤ ਨੂੰ ਚੜ੍ਹਦਾ, ਸੂਰਜ ਸਵੇਰ ਵੇਲੇ ਦਿਨ ਵੇਲੇ ਹੁੰਦਾ, ਭਾਵੇਂ ਦਿਨ ਹੋਵੇ ਅਤੇ ਭਾਵੇਂ ਰਾਤ ਹੋਵੇ। ਰਾਵਣ ਦੇ ਘਰ ਕਦੀ ਚੁੱਲ੍ਹਾ ਨਹੀਂ ਸੀ ਬੰਦ ਹੁੰਦਾ, ਕਿਉਂਕਿ ਹੁਣ ਐਡਾ ਲੰਬਾ ਚੌੜਾ ਪਰਿਵਾਰ, ਉਹਦੀਆਂ ਰੋਟੀਆਂ ਤਾਂ ਪੱਕਦੀਆਂ ਹੀ ਰਹਿੰਦੀਆਂ ਸੀਗੀਆਂ, ਚੱਲਦਾ ਹੀ ਰਹਿੰਦਾ ਸੀ ਲੰਗਰ। ਉਹ ਚੰਦ ਸੂਰਜ ਜਾ ਕੇ ਤਪਤ ਰਸੋਈ ਦਾ ਮਤਲਬ ਇਹ ਹੈ ਕਿ ਦਿਨੇ ਰਾਤ ਉਹਦੇ ਘਰ ਰੋਟੀਆਂ ਦਾ, ਖਾਣ ਪੀਣ ਦਾ ਸਿਲਸਿਲਾ ਚੱਲਦਾ ਰਹਿੰਦਾ ਸੀ। ਬੈਸੰਤਰ ਜਾ ਕੇ ਕੱਪੜੇ ਧੋਈ, ਅੱਗ ਉਹਦੇ ਕੱਪੜੇ ਧੋਂਦੀ, ਭਾਵ ਕੱਪੜਿਆਂ ਨੂੰ ਧੋਣ ਵਾਸਤੇ। ਅੱਜ ਕੱਲ੍ਹ ਤਾਂ ਹੋਰ ਮਸ਼ੀਨਾਂ ਆ ਗਈਆਂ ਦੂਜੀਆਂ, ਉਸ ਵੇਲੇ ਭੱਠੀਆਂ ਦੇ ਵਿੱਚ ਕੱਪੜੇ ਪਾ ਕੇ ਨਾ
ਅੱਗ ਬਾਲ ਕੇ ਥੱਲੇ ਅਤੇ ਭੱਠੀ ਵਿੱਚ ਖਾਰਾ ਸੋਡਾ ਪਾ ਕੇ ਅਤੇ ਧੋਣ ਵਾਸਤੇ ਭੱਠੀ ਤਾਂ ਆ ਕੇ ਰੱਖ ਦਿੰਦੇ ਸੀ। ਮਹਾਰਾਜ ਕਹਿੰਦੇ, ਕਬੀਰ ਜੀ ਕਹਿੰਦੇ, ਉਹਦੇ ਘਰ ਭੱਠੀਆਂ ਅੱਗ ਦੀਆਂ ਬਲਦੀਆਂ ਹੀ ਰਹਿੰਦੀਆਂ ਸੀ ਕੱਪੜੇ ਧੋਣ ਵਾਸਤੇ। ਇਹਨਾਂ ਕੱਪੜਿਆਂ ਦਾ ਅਡੰਬਰ ਪਰਿਵਾਰ ਏਡਾ ਲੰਬਾ ਚੌੜਾ, ਉਹਦੇ ਵਜ਼ੀਰ ਨੌਕਰ ਚਾਕਰ ਇਹ ਸਾਰਾ ਕੁਛ, ਇੰਨੀ ਭੀੜ ਸੀ ਕਿ ਉੱਥੇ ਕਦੀ ਵੀ ਇਹ ਸਿਲਸਿਲਾ ਬੰਦ ਨਹੀਂ ਸੀ ਹੁੰਦਾ। ਪਰ ਤੇ ਰਾਵਣ ਘਰ ਦੀਆ ਨਾ ਬਾਤੀ, ਤੇ ਰਾਵਣ ਘਰ ਖਬਰ ਨਾ ਪਾਈ। ਜਿੱਦਣ ਗਿਆ ਕੁਛ ਵੀ ਨਹੀਂ, ਪਤਾ ਵੀ ਨਹੀਂ ਲੱਗਿਆ। ਉਹ ਵੀ ਗਏ, ਰਾਮ ਗਏ, ਰਾਵਣ ਗਏ, ਜਾ ਕੋ ਬਹੁ ਪਰਿਵਾਰ। ਮਹਾਰਾਜ ਕਹਿੰਦੇ, ਇਸ ਤੋਂ ਪਹਿਲਾਂ ਕਿ ਤੁਹਾਡੇ ਨਾਲ ਵੀ ਇਹ ਵਾਪਰਨ ਦੀ ਘੜੀ ਆ ਜਾਏ, ਪਤਾ ਕੋਈ ਨਹੀਂ ਮੇਰੇ 'ਤੇ ਕਦੋਂ ਆਉਣੀ, ਤੁਹਾਡੇ 'ਤੇ ਕਦੋਂ ਆਉਣੀ, ਇਸ ਤੋਂ ਪਹਿਲਾਂ ਇਸ ਮੌਤ ਦੇ ਭੈ ਤੋਂ ਮੁਕਤ ਹੋਣ ਦਾ ਗਿਆਨ ਹਾਸਲ ਕਰ ਲਓ। ਭਾਈ ਮਤੀ ਦਾਸ ਜੀ ਨੇ ਪ੍ਰਾਪਤ ਕਰ ਲਿਆ, ਪਰਿਵਾਰ ਤਾਂ ਉਹਨਾਂ ਦੇ ਵੀ ਸੀਗੇ ਜੀ, ਕਾਰੋਬਾਰ ਤਾਂ ਉਹਨਾਂ ਦੇ ਵੀ ਸੀ, ਸੁੱਖ ਸਾਧਨ ਤਾਂ ਉਹਨਾਂ ਨੂੰ ਵੀ ਚੰਗੇ ਲੱਗਦੇ ਸੀ, ਆਪਣੇ ਬੱਚੇ ਉਹਨਾਂ ਨੂੰ ਵੀ ਪਿਆਰੇ ਲੱਗਦੇ ਸੀ, ਪਤਨੀ ਵੀ ਚੰਗੀ ਲੱਗਦੀ ਸੀ, ਸਭ ਕੋਈ ਉਹਨਾਂ ਵੱਲੋਂ ਉਹਨਾਂ ਨੇ ਪਿੱਠ ਨਹੀਂ ਸੀ ਕੀਤੀ। ਪਰ ਆਤਮਕ ਤੌਰ 'ਤੇ ਗੁਰੂ ਨਾਲ ਜੁੜ ਕੇ ਵਾਹਿਗੁਰੂ ਜੀ ਦੇ ਪਿਆਰ ਵਿੱਚ ਇਸ ਤਰ੍ਹਾਂ ਦੀ ਸੋਝੀ ਮਿਲ ਗਈ ਕਿ ਇਹ ਸਾਰਾ ਕੁਛ ਵਾਹਿਗੁਰੂ ਜੀ ਦੇ ਵੱਲੋਂ ਮਿਲਿਆ, ਪਰ ਇਹ ਮਿਲਿਆ ਹੋਇਆ ਸਦਾ ਨਹੀਂ ਰਹਿਣਾ, ਨਾ ਮੇਰਾ ਸਰੀਰ ਮੇਰੇ ਨਾਲ ਰਹਿਣਾ, ਨਾ ਇਹ ਜਿਹਨਾਂ ਮੇਰੇ ਰਿਸ਼ਤੇ ਜਿਹਨਾਂ ਨੂੰ ਮੈਂ ਕਹਿਣਾ, ਇਹਨਾਂ ਨੇ ਰਹਿਣਾ। ਇਸ ਤੋਂ ਪਹਿਲਾਂ ਰਹਿਣਾ ਕੀ ਹੈ? ਉਸ ਕਰਤਾ ਪੁਰਖ ਵਾਹਿਗੁਰੂ ਜੀ ਦਾ ਨਾਮ। ਅਤੇ ਉਹ ਮਹਾਰਾਜ ਕਹਿੰਦੇ, ਫਿਰ ਮੈਂ ਗੁਰੂ ਕੋਲੋਂ ਮੰਗਿਆ, ਪਾਤਸ਼ਾਹ ਕਿਆ ਮੰਗੋ, ਕਿਛ ਥਿਰ ਨਾ ਰਹਾਈ, ਇੱਥੇ ਕੁਛ ਵੀ ਤੁਹਾਡੇ ਨਾਮ ਤੋਂ ਬਿਨਾਂ, ਤੁਹਾਡੇ ਸਿਮਰਨ ਤੋਂ ਬਿਨਾਂ, ਤੁਹਾਡੇ ਗੁਣਗਾਨ ਤੋਂ ਬਿਨਾਂ ਕੁਝ ਨਹੀਂ ਰਹਿਣਾ। ਫਿਰ ਮਹਾਰਾਜ ਉਹ ਦੇ ਦਿਓ ਮੈਨੂੰ, ਗੁਰਮਤ ਰਾਮੈ ਨਾਮ ਵਸਾਈ, ਅਸਥਿਰ ਰਹਿ ਨਾ ਕਤੂਹੂੰ ਜਾਈ। ਹੁਣ ਮੈਨੂੰ ਮੇਰੇ ਗੁਰੂ ਕੋਲੋਂ ਸਮਝ ਆਈ ਵੀ ਜੇ ਕੋਈ ਇੱਕ ਚੀਜ਼ ਰਹਿਣ ਵਾਲੀ ਹੈ ਨਾ, ਉਹ ਵਾਹਿਗੁਰੂ ਜੀ ਦੀ ਪਿਆਰ ਯਾਦ ਹੈ। ਜੇ ਉਹ ਮੇਰੀ ਸੁਰਤੀ ਬਿਰਤੀ ਵਿੱਚ ਬਣੀ ਰਹੀ ਨਾ, ਅਵਿਨਾਸ਼ੀ ਨਾ ਨਾਸ਼ ਹੋਣ ਵਾਲਾ ਅਕਾਲ ਜਿਹੜਾ ਹੈ, ਕਾਲ ਦੀ ਪਕੜ ਤੋਂ ਰਹਿਤ ਵਾਹਿਗੁਰੂ ਜਿਹੜਾ ਹੈ, ਜੇ ਮੈਨੂੰ ਉਸ ਦੇ ਨਾਲ ਸਾਂਝ ਪਾਉਣੀ ਆ ਜਾਏ ਅਤੇ ਮੈਨੂੰ ਇਹ ਸਮਝ ਆ ਜਾਏ ਕਿ ਮੈਂ ਅਤੇ ਮੇਰਾ ਵਾਹਿਗੁਰੂ ਇੱਕੋ ਹੀ ਹਾਂ, ਅਤੇ ਫਿਰ ਮਹਾਰਾਜ ਕਹਿੰਦੇ, ਹੁਣ ਮੈਨੂੰ ਕੌਣ ਮਾਰੇਗਾ? ਅਕਾਲ ਨੂੰ ਜਪਦਿਆਂ ਮੈਂ ਅਕਾਲ ਦਾ ਰੂਪ ਆਪਣੇ ਅੰਦਰੋਂ ਪ੍ਰਗਟ ਕਰ ਲਿਆ, ਹੁਣ ਤਾਂ ਮੌਤ ਮੇਰਾ ਕੀ ਕਰੇਗੀ? ਹੁਣ ਤਾਂ ਧਰਮ ਰਾਏ ਨੂੰ ਹੁਕਮ ਹੈ, ਮੈਂ ਸੱਚਾ ਧਰਮ ਵਿਚਾਰ, ਦੂਜਾ ਭਾਏ ਦੁਸ਼ਟ ਆਤਮਾ, ਉਹ ਤੇਰੀ ਸਰਕਾਰ। ਅਧਿਆਤਮ ਜਿਹੜੇ ਅਧਿਆਤਮਿਕ ਜੀਵਨ ਜਿਉਣ ਵਾਲੇ, ਹਰ ਗੁਣ ਤਾਸ ਮਨ ਜਪੈ ਏਕ ਮੁਰਾਰ, ਤਿੰਨ ਕੀ ਸੇਵਾ ਧਰਮ ਰਾਏ ਕਰੇ। ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਹਰ ਕੇ ਲੋਕ ਸਦਾ ਗੁਣ ਗਾਵੈ। ਇੱਥੇ ਫਰਕ ਹੈ, ਹਰ ਕੇ ਲੋਕ ਸਦਾ ਗੁਣ ਗਾਵੈ, ਤਿੰਨ ਕੋ ਮਿਲਿਆ ਪੂਰਨ ਧਾਮ, ਤਿੰਨ ਕਾ ਦਰਸ ਬਾਂਛੈ ਦਿਨ, ਜਨ ਕਾ ਦਰਸ ਬਾਂਛੈ ਦਿਨ ਰਾਤੀ, ਹੋਏ ਪੁਨੀਤ ਧਰਮ ਰਾਏ ਜਾਮ। ਧਰਮ ਰਾਏ ਗੁਰਮੁਖਾਂ ਦਾ ਲੇਖਾ ਜੋਖਾ ਨਹੀਂ ਕਰ ਸਕਦਾ, ਧਰਮ ਰਾਜ ਤੇ ਮਹਾਰਾਜ ਕਹਿੰਦੇ ਉਹਨਾਂ ਗੁਰਮੁਖਾਂ ਦੀ ਚਰਨ ਧੂੜ ਮੰਗਦਾ ਕਿਤੇ ਮੇਰੇ ਦੁਨੀਆਂ ਦਾ ਲੇਖਾ ਜੋਖਾ ਕਰਦਿਆਂ ਗਲਤੀਆਂ ਹੋ ਗਈਆਂ ਅਤੇ ਮੇਰੇ 'ਤੇ ਵੀ ਜਿਹੜੀ ਮੱਤ 'ਤੇ ਮੈਲ ਲੱਗ ਗਈ ਉਹ ਮੈਲ ਧੋਤੀ ਜਾਵੇ, ਇਹਨਾਂ ਗੁਰਮੁਖਾਂ ਦੇ ਕਿਤੇ ਦਰਸ਼ਨ ਮੈਨੂੰ ਪ੍ਰਾਪਤ ਹੋ ਜਾਣ। ਇਹ ਫਰਕ ਹੈ। ਭੈ ਕਹੋ ਭਉ ਪੜਿਆ ਸਿਮਰਤ ਹਰ ਨਾਮ, ਡਰ ਨੂੰ ਵੀ ਡਰ ਪੈ ਗਿਆ। ਜਿਹੜੇ ਸਿਮਰਨ ਕਰਦੇ ਉਹਨਾਂ ਨੂੰ ਭਾਈ ਮਤੀ ਦਾਸ ਜੀ ਵਾਂਗ
ਭਾਈ ਸਤੀਦਾਸ ਜੀ ਵਾਂਗ, ਭਾਈ ਦਿਆਲਾ ਜੀ ਵਾਂਗ ਮੌਤ ਦਾ ਡਰ ਵੀ ਚੁੱਕਿਆ ਗਿਆ, ਉਹ ਡਰ ਨੂੰ ਵੀ ਡਰ ਪੈ ਗਿਆ। ਡਰਾਉਣਾ ਚਾਹੁੰਦੇ ਸੀ ਨਾ, ਅੱਗ ਦੇ ਵਿੱਚ ਸਾੜ ਕੇ, ਤੱਤੀ ਤਵੀ 'ਤੇ ਬਿਠਾ ਕੇ, ਉਬਲਦੀ ਦੇਗ ਵਿੱਚ ਬਿਠਾ ਕੇ ਡਰਾਉਣਾ ਚਾਹੁੰਦੇ ਸੀ ਨਾ, ਅਤੇ ਮਹਾਰਾਜ ਕਹਿੰਦੇ ਉਹ ਤਾਂ ਉਹਨੂੰ ਤਾਂ ਡਰਾ ਨਹੀਂ ਸਕੇ, ਪਰ ਆਪ ਭੈ ਪੀਤ ਹੋ ਕੇ, ਬੇਚੈਨ ਹੋ ਕੇ ਮਰ ਗਏ। ਭਾਵੇਂ ਉਹ ਪ੍ਰਿਥੀ ਚੰਦ ਸੀ ਅਤੇ ਭਾਵੇਂ ਜਹਾਂਗੀਰ ਸੀ ਅਤੇ ਭਾਵੇਂ ਕੋਈ ਹੋਰ ਸੀ। ਇਸ ਕਰਕੇ ਸਾਹਿਬ ਜੀ ਕਹਿੰਦੇ ਇਹ ਨਾਮ ਦੇ ਨਾਲ ਜੇ ਗੁਰੂ ਉਪਦੇਸ਼ ਰਾਹੀਂ ਜੁੜਨਾ ਸਿੱਖ ਲਓਗੇ ਤਾਂ ਸੱਚ ਕਰਕੇ ਜਾਣਿਓ, ਅਸਰ ਰਹਿ ਨਾ ਕਤਹੂ ਜਾਈ, ਕਹਿਤ ਕਬੀਰ ਸੁਣੋ ਰੇ ਲੋਈ, ਰਾਮ ਨਾਮ ਬਿਨ ਮੁਕਤ ਨਾ ਹੋਈ। ਇਸ ਡਰ ਤੋਂ, ਇਸ ਡਰ ਵਿੱਚੋਂ ਉਪਜੀ ਹੋਈ ਬੇਚੈਨੀ ਅਸ਼ਾਂਤੀ ਭਟਕਣਾ ਤੋਂ ਨਹੀਂ ਮੁਕਤੀ ਮਿਲਣੀ ਕਿਸੇ ਨੂੰ ਵੀ, ਜੋ ਮਰਜ਼ੀ ਪ੍ਰਾਪਤ ਕਰ ਲਿਓ। ਪਰ ਜੇ ਤੁਸੀਂ ਆਨੰਦ ਸਹਿਜ ਵਿੱਚ, ਨਿਰਭੈਤਾ ਵਿੱਚ ਜਿਉਣਾ ਚਾਹੁੰਦੇ ਹੋ ਤਾਂ ਫਿਰ ਉਹਦਾ ਇੱਕੋ ਹੀ ਤਰੀਕਾ ਹੈ, ਇੱਥੇ ਆ ਕੇ ਕਬੀਰ ਜੀ ਕਹਿੰਦੇ ਮੈਂ ਆਪਣੇ ਗੁਰੂ ਕੋਲੋਂ ਵਾਹਿਗੁਰੂ ਜੀ ਦੀ ਪਿਆਰ ਯਾਦ, ਉਹਦਾ ਗੁਣਗਾਨ, ਉਹਦੀ ਸਿਫਤ ਸਲਾਹ, ਇਹ ਪ੍ਰਾਪਤੀ ਕਰ ਲਈ। ਉਸ ਦੇ ਨਾਲ ਜਿਨ ਨਿਰਭਉ, ਜਿਨ ਹਰ ਨਿਰਭਉ ਧਿਆਇਆ ਜੀ ਤਿਨਕਾ ਭਉ, ਸਭ ਗਵਾਸੀ ਦੀ ਅਵਸਥਾ ਮੈਨੂੰ ਮਿਲ ਗਈ ਹੈ, ਹੁਣ ਮੈਨੂੰ ਕੌਣ ਮਾਰ ਸਕਦਾ ਹੈ। ਅਬ ਕੈਸੇ ਮਰੋ, ਮਰਨ ਮਨ ਮਾਨਿਆ, ਮਰ ਮਰ ਜਾਤੇ ਜਿਨੀ ਰਾਮ ਨਾ ਜਾਣੇ ਆ। ਸਤਿਗੁਰੂ ਜੀ ਦੇ ਚਰਨਾਂ 'ਚ ਬੈਠ ਕੇ ਕਬੀਰ ਜੀ ਦਾ ਇਹ ਸ਼ਬਦ ਵਿਚਾਰਦੇ ਹਾਂ। ਸਾਹਿਬ ਜੀ ਨੂੰ ਬੇਨਤੀ ਕਰੀਏ, ਪਾਤਸ਼ਾਹ ਫਿਰ ਜੇ ਇੱਥੇ ਲਿਆਂਦਾ ਤਾਂ ਸੁਲੱਖਣੀ ਕੜੀ ਬਖਸ਼ਿਸ਼ ਕਰੋ। ਇਹ ਉਪਦੇਸ਼ ਨੂੰ ਅਸੀਂ ਕੇਵਲ ਬਾਹਰੀ ਸਰੀਰਾਂ ਕਰਕੇ ਪੂਜਣ ਜੋਗੇ ਨਾ ਰਹੀਏ, ਇਹਦੇ ਧਾਰਨੀ ਵੀ ਬਣ ਸਕੀਏ, ਇਹਨੂੰ ਅਮਲ ਵਿੱਚ ਲਿਆ ਸਕੀਏ, ਤਾਂ ਕਿ ਸਾਡਾ ਸਵਾਸਾਂ ਦਾ ਭਲਾ ਹੋ ਸਕੇ, ਆਨੰਦ ਮਿਲ ਸਕੇ ਜਿਹਦੀ ਗੱਲ ਕਰਦੇ ਹਾਂ। ਇਹਨੇ ਸ਼ਬਦ ਪ੍ਰਵਾਨ ਕਰਨੇ, ਭੁੱਲਾਂ ਚੁੱਕਾਂ ਦੀ ਖਿਮਾ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।